ਫਿਰਤ ਪ੍ਰਭ ਆਇਆ ਪਰਿਆ ਤੋ ਸਰਨਾਏ ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ ਆਪਣੀ ਭਗਤੀ ਲਾਏ ਵਾਹਿਗੁਰੂ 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 ਵਾਹਿਗੁਰੂ
कर कृपा कर कृपा कर कृपा कर कृपा कर कृपा कर अपनी भक्ति लाए अपनी भक्ति लाए जपो कर कृपा कर कृपा कर कृपा जी कर कृपा कर कृपा जपो अपनी भक्ति लाए अपनी भक्ति लाए जी अपनी भक्ति लाए अपनी भक्ति लाए जन नानक प्रभ सदा ते आए जन नानक प्रभ सदा ते आए जन नानक प्रभ सदा ते आए कर कृपा कर कृपा जपो कर कृपा हाँ कर कृपा कर कृपा कर कृपा अपनी भक्ति लाए अपनी भक्ति लाए दूजा नाई कोए तुझ बिन दूजा नाई कोए दूजा नाई कोए तुझ बिन दूजा नाई सो जन सेवत पूरन काज पूरन काज जन सेवे इस पूरन काज दास अपने की रखो लाज दास अपने की रखो लाज अपने की रखो लाज दास अपने की रखो लाज कर कृपा कर कृपा कर कृपा कर कृपा कर कृपा अपनी भक्ति लाए अपनी भक्ति लाए अपनी भक्ति लाए जन नानक प्रभु सदा ते आए Yeah.
कृपा कर कृपा जपो कर कृपा कर कृपा कर कृपा अपनी भक्ति लाए अपनी भक्ति लाए सारी संगत अपनी
करो अरदास तुद पावे आने रास तुद पावे आने रास तुद पावे आने कर कृपा कर कृपा जपो संगत कर कृपा कर कृपा बंद रखो सारे करो कृपा सारी संगत वाहे वाहे गुरु वाहे गुरु गोपाल गोविंद करो कृपा गोपाल गोविंद करो कृपा गोपाल गोविंद करो कृपा गोपाल गोविंद अपना नाम जपावो अपना नाम जपावो करो कृपा गोपाल गोविंद करो कृपा गोपाल गोविंद करो कृपा गोपाल करो कृपा गोपाल गोविंद अपना नाम जपावो अपना नाम जपावो हर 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 गुण गावो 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 करो कृपा गोपाल गोविंद करो कृपा गोपाल गोविंद करो अपना नाम जपावो अपना नाम जपावो वाहेगुरु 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 वाहेगुरु
Vaheguru, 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 Karo kirpa Gopal Govind, Karo kirpa Gopal Govind, Karo kirpa Gopal Govind, Vaheguru, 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 Sari Sangat, Lao Hajriyan, Vaheguru, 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 Hari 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 Gun Gaavo Vaheguru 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 Jappi Jao Karo Kirpa Gopal Govind Apna Naam Japavo लिए प्रभ्याण बिखेते साथ संग मन लावो ब्रह्म पोमो कटयो गुर बचनी अपना दर्श दिखावो सब की रेण होए मन मेरा अहन बोतत जावो अपनी भगत दे दयाला अपनी भगत दे दयाला अपनी भगत दे दयाला अपनी भगत दे दयाला सारी संगत जपे फिर परिया तो सरनाए परिया तो सरनाए नानक दी प्रभ बेड़ती नानक दी प्रभ बेड़ती
अपनी भगती लाए अपनी भगत दे दयाला वड पागी नानक हर पावो करो कृपा गोपाल गोविंद करो कृपा गोपाल गोविंद करो कृपा गोपाल गोविंद करो कृपा कर कृपा कर कृपा कर कृपा कर कृपा सारी संगत अपनी वाहे गुरु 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 Everybody close your eyes, cross your legs. सारे जप करो वाहे गुरु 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 कोई वांझा ना रवे वाहे गुरु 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 वाहे जपो वाहे गुरु वाहे सारी संगत
guru va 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 guru कर कृपा कृपाल आपे बख्श ले कर कृपा कृपाल आपे बख्श ले कर कृपा कृपाल आपे बख्श ले सदा सदा जपी तेरा नाम तेरा नाम तेरा नाम सदा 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 जपी तेरा नाम तेरा नाम तेरा नाम सदा जपी तेरा नाम वाहेगुरु तेरा नाम तेरा नाम सतगुर भाई पे सतगुर पाए पे ओ कर कृपा कृपाल आपे बख्श ले आपे बख्श ले आपे दिलों आखो दिलों जी आपे बख्श ले आपे बख्श ले सदा सदा जब जपी तेरा नाम सदा सदा जब जपी तेरा नाम सतगुर वाए पे सतगुर वाए पे Kesidhi rasna vanji narave for the purity of the tongue and full concentration of the mind. Man di purne kagrata vaste au pyareo prab ki ustat karo santmeet saavdhan ekagar jeet.
coming under the blessings of Guru Gobind Singh Maharaj, donne hath jod ke gaj ke aakho ji Vaheguru ji ka Vaheguru ji, phir gaj ke aakho ji Vaheguru ji ka. ਘਰਾਂ ਘਰਾਂ ਵਿੱਚ ਲਾਈਵ ਜਾ ਰਿਹਾ, ਜਿਨ੍ਹਾਂ ਨੂੰ ਨਹੀਂ ਪਤਾ ਕਿ ਐਬਰਡੀਨ ਵਿੱਚ ਵੀ ਸੰਗਤ ਹੁੰਦੀ ਆ, ਉਹਨਾਂ ਵਾਸਤੇ ਵੀ ਸੁਣਾਈਏ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ. ਵੇਖੋ ਪਿਆਰੇ, ਮਹਾਰਾਜ ਇਸ ਬਲੈਸਡ ਅਸ ਵਿਦ ਦਿਸ ਸਮਾਂ ਦਿਸ ਟਾਈਮ ਟੂ ਸਿਟ ਟੁਗੈਦਰ ਐਂਡ ਸਿੰਗ ਦ ਪ੍ਰੇਜ਼ਸ ਆਫ ਵਾਹਿਗੁਰੂ. ਮਹਾਰਾਜ ਨੇ ਇਹ ਸਾਨੂੰ ਮੌਕਾ ਦਿੱਤਾ ਬੈਠਣ ਦਾ. ਜੇ ਇਹ ਮੌਕਾ ਮਿਲਿਆ ਤੇ ਵੀ ਆਪਾਂ ਮੌਕਾ ਨਾ ਸੰਭਾਲਿਆ, ਫਿਰ ਪਿਆਰਿਓ ਕਿਹਦਾ ਕਸੂਰ ਆ ਸਾਡਾ? ਬਾਈ ਗਿਵਿੰਗ ਦਿਸ ਓਪਰਚੁਨਿਟੀ, ਬਾਈ ਗੈਟਿੰਗ ਦਿਸ ਓਪਰਚੁਨਿਟੀ, ਇਫ ਵੀ ਡੋਂਟ ਬੈਨੀਫਿਟ ਫਰੋਮ ਦਿਸ, ਦੈਨ ਹੂਜ਼ ਫਾਲਟ ਇਜ਼ ਇਟ? ਇਟਸ ਨਾਟ ਗੁਰੂਜ਼, ਬਿਕਾਜ਼ ਗੁਰੂਜ਼ ਗਿਵਨ ਅਸ ਦਿਸ ਓਪਰਚੁਨਿਟੀ. ਫਿਰ ਸਾਡਾ ਕਸੂਰ ਹੋਏਗਾ. ਭਗਤ ਜੀ ਬਾਣੀ 'ਚ ਕਹਿੰਦੇ ਨੇ, ਸੱਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ. ਕਹਿੰਦੇ ਵਟ ਕੈਨ ਦ ਪਰਫੈਕਟ ਗੁਰੂ ਡੂ? ਕਹਿੰਦੇ ਗੁਰੂ ਤਾਂ ਸੱਚਾ, ਸੱਚਾ ਗੁਰੂ ਕੀ ਕਰੇ ਕਹਿੰਦੇ ਜੇ ਸਿੱਖਾਂ ਵਿੱਚ ਘਾਟ ਆ. ਇਫ ਦ ਡਿਸਾਈਪਲਸ ਹੈਵ ਡਾਊਨਫਾਲਸ, ਫੋਰ ਐਗਜ਼ਾਮਪਲ ਇਫ ਯੂ ਗੋ ਟੂ ਸਕੂਲ, ਦਰਸ 20 ਸਟੂਡੈਂਟਸ ਦੇਅਰ, 20 ਸਟੂਡੈਂਟ ਬੈਠੇ ਨੇ ਇਨ ਦ ਕਲਾਸ, 15 ਸਟੂਡੈਂਟ ਪਾਸ ਹੋ ਕੇ ਨਿਕਲਦੇ ਨੇ ਕਲਾਸ ਵਿੱਚੋਂ, 5 ਫੇਲ ਹੋ ਕੇ ਨਿਕਲਦੇ ਆ, ਮੈਨੂੰ ਇਹ ਦੱਸੋ ਟੀਚਰ ਦਾ ਕਸੂਰ ਆ ਕਿ ਪਿਊਪਲ ਦਾ? ਬੋਲ ਕੇ ਦੱਸੋ ਸੰਗਤੇ, ਪਿਊਪਲ ਦਾ ਹੈ ਨਾ ਜੀ, ਟੀਚਰ ਦਾ ਥੋੜ੍ਹਾ ਕੋਈ ਕਸੂਰ, ਪਿਊਪਲ ਦਾ, ਸਟੂਡੈਂਟਸ ਫਾਲ. ਐਂਡ ਦੱਸ ਵਾ ਭਗਤ ਜੀ ਇਹ ਸਹੀ ਕਹਿੰਦੇ ਕਿ ਵੇਖੋ, ਕਹਿੰਦੇ ਗੁਰੂ ਦਾ ਕਸੂਰ ਨਹੀਂ ਹੈ, ਸਾਡਾ ਕਸੂਰ ਆ. ਬਿਕੋਜ਼ ਵਾਟ ਹੈਪਨਸ ਇਜ਼, ਵੀ ਲਿਸਨ ਟੂ ਗੁਰਬਾਣੀ ਫਰੋਮ ਵਨ ਏਅਰ ਐਂਡ ਇਟ ਕਮਸ ਆਊਟ ਦੀ ਅਦਰ ਏਅਰ. ਪੀਪਲ ਲਾਈਕ ਮੀ ਦੈਟ ਡੂ ਕੀਰਤਨ, ਆਪਾਂ ਗੁਰਬਾਣੀ ਕੰਨਾਂ ਰਾਹੀਂ ਸੁਣਦੇ ਹਾਂ, ਮੂੰਹ ਰਾਹੀਂ ਬਾਹਰ ਕੱਢ ਦਿੰਦੇ ਹਾਂ, ਪਰ ਆਮ ਕਰਕੇ ਹੋ ਜਾਂਦਾ, ਅੰਦਰ ਨਹੀਂ ਵੱਸਦੀ ਗੁਰਬਾਣੀ ਸਾਡੀ, ਅੰਦਰ ਨਹੀਂ ਵੱਸਦੀ. ਐਂਡ ਵਾਈ ਇਜ਼ਨ ਇਟ ਇਨਸ਼ਰਾਈਨਿੰਗ ਵਿਦ ਇਨ? ਬਿਕੋਜ਼ ਵੀ ਡੋਂਟ ਹੈਵ ਇੰਟਰਸਟ ਫੋਰ ਇਟ. 3 ਘੰਟੇ ਟੀਵੀ ਅੱਗੇ ਬਹਿਣਾ ਸਾਡੇ ਵਾਸਤੇ ਸੌਖਾ, ਪਰ ਜੇ ਕਹਿ ਦਈਏ ਬਾਣੀ ਪੜ੍ਹੀਏ, ਸਹਿਜ ਪਾਠ ਕਰੀਏ, ਉਦੋਂ ਆਵਾਸੀਆਂ ਆਉਂਦੀਆਂ ਨੇ. ਵਾਚਿੰਗ ਅ ਮੂਵੀ ਫੋਰ 3 ਆਵਰਸ ਇਜ਼ ਫਾਈਨ, ਬਟ ਵਨ ਵੀ ਹੈਵ ਟੂ ਰੀਡ ਗੁਰਬਾਣੀ ਵੀ ਫਾਈਂਡ ਇਟ ਹਾਰਡ. ਵਾਈ? ਬਿਕੋਜ਼ ਦੇਅਰ ਇਜ਼ ਨੋ ਇੰਟਰਸਟ. ਦ ਡੇ ਵੀ ਹੈਵ ਇੰਟਰਸਟ ਇਨ ਰੀਡਿੰਗ ਗੁਰਬਾਣੀ, ਆਈ ਟੈਲ ਯੂ ਵਨ ਥਿੰਗ, ਐਨ ਆਵਰ ਵਿਲ ਗੋ ਬਾਈ, 2 ਆਵਰਸ ਵਿਲ ਗੋ ਬਾਈ, 3 ਆਵਰਸ ਵਿਲ ਗੋ ਬਾਈ, ਪਤਾ ਨਹੀਂ ਲੱਗਣਾ ਸਮਾਂ ਕਿੱਥੇ ਗਿਆ. ਵਾਈ? ਬਿਕੋਜ਼ ਯੂ ਆਰ ਇੰਜੋਇੰਗ ਯੋਰ ਸੈਲਫ. ਟਾਈਮ ਫਲਾਈਜ਼ ਵੈਨ ਯੂ ਇੰਜੋਏ ਯੋਰ ਸੈਲਫ. ਐਂਡ ਮੈਂ ਬੇਨਤੀ ਕਰਾਂ ਪਿਆਰਿਓ, ਆਪਣੀ ਭਗਤੀ ਲਾਏ ਦਾ ਭਾਵ ਇਹ ਆ ਕਿ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ. ਕਿਰਪਾ ਕੀ ਆ? ਕਿ ਮੈਨੂੰ ਸੰਗਤ ਮਿਲਾਓ. ਯੂ ਗੋਟ ਦ ਸੰਗਤ, ਯੂ ਗੋਟ ਦੀ ਓਪਰਚੁਨਿਟੀ, ਐਂਡ ਵਟ ਸ਼ੁਡ ਵੀ ਬੀ ਡੂਇੰਗ ਇਨ ਦੈਟ ਟਾਈਮ? ਵਟ ਸ਼ੁਡ ਵੀ ਬੀ ਡੂਇੰਗ? ਆਹ ਸਮਾਂ ਮਿਲਿਆ, ਸਮੇਂ 'ਚ ਕੀ ਕਰਨਾ ਚਾਹੀਦਾ? ਉਹਦੀ ਕੀਰਤ ਕਰੋ, ਉਹਦੇ ਗੁਣ ਗਾਓ. ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ. ਐਂਡ ਬਾਈ ਕਮਿੰਗ ਇਨ ਟੂ ਦ ਸੰਗਤ, ਵੋਂਟ ਵੀ ਡੂ ਇਟ ਲਾਈਕ ਦਿਸ? And then when we go out into society, sangat baith ke vaiguru japya, when we go out there into society and there's so much negative vibes around us, those negative vibes won't be able to affect you when you have gurbani with you. ਜਿਹੜੀ ਮਾੜੀ ਸੰਗਤ ਆ ਥਾਂ ਥਾਂ ਤੇ ਪਿਆਰਿਓ, ਉਹ ਸਾਡੇ ਤੇ ਕੋਈ ਅਸਰ ਨਹੀਂ ਕਰ ਸਕੇਗੀ ਜਦੋਂ ਗੁਰੂ ਸਾਡੇ ਕੋਲ ਹੋਏਗਾ. ਐਂਡ ਗੁਰੂ ਪਿਆਰਿਓ ਕਿੱਥੇ ਬਹਿੰਦਾ? ਆ ਕੇ ਗੁਰੂ ਸਾਡੀਆਂ ਸੁਰਤਾਂ ਚ ਬਹਿੰਦਾ. ਗੁਰੂ ਸਿਟਸ ਇਨ ਯੋਰ ਕੌਨਸ਼ੀਅੰਸ, ਗੁਰੂ ਸਿਟਸ ਇਨ ਯੋਰ ਸਬਕੌਨਸ਼ੀਅੰਸ. ਐਂਡ ਦ ਡੇ ਗੁਰੂ ਕਮਸ ਐਂਡ ਰਿਸਾਈਡਸ ਵਿਦ ਇਨ ਯੂ, ਜਦੋਂ ਗੁਰੂ ਦਾ ਅੰਦਰ ਵਾਸਾ ਹੋ ਗਿਆ, ਐਂਡ ਫਿਰ ਕੀ ਹੋਏਗਾ? ਜੈ ਜੈ ਪੇਖਾਂ ਤਹਿ ਹਜੂਰ, ਦੂਰ ਕਥੋਂ ਨਾ ਜਾਈ ਵੈਰਐਵਰ ਆਈ ਲੁੱਕ ਯੂਰ ਪ੍ਰੈਜ਼ੈਂਸ. ਦੇਰਜ਼ ਨੋ ਸੱਚ ਪਲੇਸ ਦੈਟ ਵੀ ਮੇ ਥਿੰਕ ਐਬਰਡੀਨ ਇਜ਼ ਗੋਡ ਪ੍ਰੈਜ਼ੈਂਟ ਦੇਰ. ਗੋਡ ਇਜ਼ ਪ੍ਰੈਜ਼ੈਂਟ ਐਵਰੀਵੇਅਰ ਪਿਆਰੇ ਆ, ਸਾਡੀ ਅੱਖ ਨਹੀਂ. ਅੱਖ ਕਿੱਥੋਂ ਮਿਲਦੀ ਆ? ਵੇਅਰ ਡੂ ਵੀ ਗੈਟ ਦਾ ਆਈ? ਫੋਰ ਐਗਜ਼ਾਮਪਲ ਇਨ ਗੁਰਬਾਣੀ, ਵੈਨ ਗੁਰੂ ਅਰਜਨ ਦੇਵ ਜੀ ਮਹਾਰਾਜ ਐਕਸਪਲੇਨਸ ਟੂ ਅਸ, ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ, ਨਿਰਮਲ ਰਸਨਾ ਅੰਮ੍ਰਿਤ ਪੀਓ. ਕਿਹੜੀ ਰਸਨਾ ਪਿਆਰਿਓ? ਵਿਚ ਰਸਨਾ? ਇਜ਼ ਇਟ ਦਿਸ ਫਿਜ਼ੀਕਲ ਟੰਗ ਔਰ ਇਜ਼ ਇਟ ਦ ਇਨਰ ਟੰਗ? ਯੂ ਪ੍ਰੋਬਬਲੀ ਥਿੰਕਿੰਗ ਵਿਚ ਇਨਰ ਟੰਗ? ਅੰਦਰਲੀ ਜੀਵ ਕਿਹੜੀ ਹੁੰਦੀ ਆ ਪਿਆਰਿਓ? ਸੁਰਤ ਦੀ ਜੀਵ. ਵੀ ਬਲੀਵ ਦੈਟ ਗੁਰਬਾਣੀ ਇਜ਼ ਫੋਰ ਐਵਰੀਬਾਡੀ. ਆਪਾਂ ਇਹ ਮੰਨਦੇ ਹਾਂ ਗੁਰਬਾਣੀ ਸਭਨਾ ਵਾਸਤੇ ਆ. ਠੀਕ ਆ ਗੱਲ? ਚੌ ਵਰਨਾ ਕੋ ਸਾਂਝਾ ਉਪਦੇਸ਼ ਆ ਗੁਰੂ ਦਾ. ਐਵਰੀਬਾਡੀ ਕੈਨ ਲਰਨ ਫਰੋਮ ਗੁਰਬਾਣੀ. ਓਕੇ, ਸੋ ਵਟ ਅਬਾਊਟ ਦੋਜ਼ ਪੀਪਲ ਦੈਟ ਕਾਂਟ ਟੇਸਟ ਐਨੀਥਿੰਗ, ਦੈਟ ਟੇਸਟ ਬਡਸ ਹੈਵ ਗੋਨ? ਇਦਾਂ ਦੀਆਂ ਬਿਮਾਰੀਆਂ ਲੋਕਾਂ ਨੂੰ ਲੱਗ ਜਾਂਦੀਆਂ ਨੇ ਕਿ ਉਹਨਾਂ ਨੂੰ, ਹੁਣ ਵੇਖੋ ਜਦੋਂ ਬਿਮਾਰ ਹੋਈ ਦਾ ਸਵਾਦ ਥੋੜ੍ਹਾ ਲੱਗਦਾ ਖਾਣਾ,
dal sabji khande ya fikki lagdi ya why cuz our taste buds aren't working so how can this physical tongue taste amrit eh jeev ni eh sharir di jeev ni is the conscience andarli jeev amrit kado pindi ya gurbani tells us the mind drinks the amrit when chim chim varsai amrit dhara man piwe sun ਸ਼ਬਦ ਵਿਚਾਰਾ ਜਦੋਂ ਆਪਾਂ ਸ਼ਬਦ ਦੀ ਵਿਚਾਰ ਕਰਾਂਗੇ ਉਸ ਵੇਲੇ ਮਨ ਅੰਮ੍ਰਿਤ ਪੀਂਦਾ ਆਖੋ ਸਤਨਾਮ ਦ ਮਾਈਂਡ ਡਰਿੰਕਸ ਅੰਮ੍ਰਿਤ ਦੈਨ ਐਂਡ ਵੈਨ ਵੀ ਡਰਿੰਕ ਅੰਮ੍ਰਿਤ ਕੀ ਹੋਏਗਾ ਵਾਟ ਡਸ ਅੰਮ੍ਰਿਤ ਮੀਨ ਮ੍ਰਿਤ ਮੀਨਸ ਡੈਥ ਅੰਮ੍ਰਿਤ ਮੀਨਸ ਇਮੋਰਟਲ ਜਾਨ ਪਾਉਣ ਵਾਲੀ ਵਸਤੂ ਕੱਲ ਵੀ ਬੇਨਤੀਆਂ ਕਰ ਰਹੇ ਸੀ ਇਨ ਐਡਿਨਬਰਾ ਦਵਾਨ ਕਿ ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੁੱਕੇ ਕਾਸਟ ਹਰਿਆ ਜਿਹੜੇ ਸੁੱਕੇ ਹੋਏ ਮਾਨਾ ਦੋਸ ਮਾਈਂਡਸ ਦੈਟ ਹੈਵ ਡ੍ਰਾਈਡ ਅਪ ਦੋਸ ਮਾਈਂਡਸ ਦੈਟ ਹੈਵ ਬਿਕਮ ਕ੍ਰਿਪਲਡ ਜਾਨ ਨਹੀਂ ਹੈ ਸਰੀਰ ਆਪਣੇ ਮਨ ਕਰਕੇ ਜਾਨ ਨਹੀਂ ਤਾਂ ਮਹਾਰਾਜ ਕੀ ਕਹਿੰਦੇ ਨੇ ਜਿਵੇਂ ਸਰੀਰ ਨੂੰ ਤਾਕਤ ਚਾਹੀਦੀ ਆ ਆਤਮਾ ਨੂੰ ਵੀ ਤਾਕਤ ਚਾਹੀਦੀ ਆ ਐਂਡ ਦ ਆਤਮਾ ਦ ਫੂਡ ਫੋਰ ਦ ਆਤਮਾ ਇਜ਼ ਗੁਰਬਾਣੀ is that meditation is that remembering of parmatma ke parmatma ji sare passe aa jadon aapa idda mehsoos kar lagge ke vaheguru ghatta ghatta vich reh reha jhooth nahi bolna maada nahi takna is bande vich vi rabb da vasa ede vich vi rabb da vasa fir ki hoyega fir pyareo andar aatme jehdi andarli taakat aa eh vadhegi the inner shakti will increase the inner power will increase the way you go to the gym and you're lifting up dumbbells after a while what happens you pump iron and you get so many muscles the same way the day you start reading gurbani and understanding what your guru is saying eh jehdi aatma ede vi muscle banuge eh enu vi taakat milegi ਇਹਨੂੰ ਵੀ ਤਾਕਤ ਆਏਗੀ ਐਂਡ ਦ ਟਰੂਥ ਇਜ਼ ਪਿਆਰਿਓ ਇਹ ਕਦੋਂ ਹੋਊਗਾ ਜਦੋਂ ਆਪਾਂ ਉਸ ਪਰਮਾਤਮਾ ਦੀ ਉਸਤਤ ਕਰਾਂਗੇ ਮਾਫ ਕਰਿਓ ਆਪਾਂ ਲੋਕਾਂ ਦੀਆਂ ਉਸਤਤਾਂ ਬੜੀਆਂ ਕਰਦੇ ਹਾਂ ਪਰ ਪਰਮਾਤਮਾ ਦੀ ਆਪਾਂ ਲੋਕਾਂ ਦੀਆਂ ਉਸਤਤਾਂ ਬੜੀਆਂ ਕਰਦੇ ਹਾਂ ਐਂਡ ਵਾਟ ਇਜ਼ ਗੁਰੂ ਅਰਜਨ ਦੇਵ ਜੀ ਮਹਾਰਾਜ ਸੇਇੰਗ ਦ ਡੇ ਦ ਰਸਨਾ ਸਟਾਰਟਸ ਡਰਿੰਕਿੰਗ ਦਾ ਨਿਰਮਲ ਅੰਮ੍ਰਿਤ ਫਿਰ ਕੀ ਹੋਏਗਾ ਸਦਾ ਸੁਹੇਲਾ ਕਰ ਲੈ ਜੀਓ ਸਦਾ ਸੁਹੇਲਾ ਮੀਨਸ ਬਲਿਸ ਐਵਰੀਵੇਅਰ ਸਦਾ ਵਾਸਤੇ Look at this, we're doing Kirtan now, Rehra Sahib da paath hoya, Aarti kiti gayi, Simran hoya, and guess what, there's such a bliss isn't there? Idda lag reha, shanti badi ya, yaar, shanti badi ya. Just imagine having that shanti with you 24/7. Imagine having that bliss with you 24 ghante oh nand baneya rave kadon banuga jadon aapa samjhange guru ki keh reha and maharaj is saying not just for a minute not just for an hour not just for a day not just for a few weeks mahinean di gall ni saalan di gall ni maharaj kehnde ne sada sohela kar le jiyo jiyo means to live kehnde teri zindagi anand ban ju am pyareo ek minute dhyan nal samjho kalgiyan wale ta kandiyan diyan sejjan te pae ke anand vich si Let's look where we stand in life. Meer Mannu diyan jailan vich those mothers that had their kids, chote chote bacche, tukde karwa ke maavan ne galan ch haar pwa le si, oh ta anand vich si. I say this a lot of times, I say it again. There's day. What's opposite to day? Night. Din hai ta, raat hai. Raat di qadar ta hai, kyunki din hai. Sukh hai. What's opposite to sukh? Dukh. ਇਹ ਦੋਨੇ ਇਕੱਠੇ ਆਉਂਦੇ ਨੇ ਸੁੱਖ ਦੁੱਖ ਇਕੱਠੇ ਆਏਗਾ ਠੀਕ ਆ ਜੀ ਦਿਨ ਰਾਤ ਇਕੱਠਾ ਆਏਗਾ ਸੁੱਖ ਦੀ ਕਦਰ ਤਾਂ ਆ ਕਿਉਂਕਿ ਦੁੱਖ ਵਿੱਚੋਂ ਲੰਘੇ ਆ ਰਾਤ ਦੀ ਕਦਰ ਦਿਨ ਦੀ ਕਦਰ ਤਾਂ ਆ ਕਿਉਂਕਿ ਰਾਤ ਚੋਂ ਲੰਘੇ ਆ ਐਂਡ ਪਰ ਜਿੱਥੇ ਆਨੰਦ ਆ ਜੇ ਪਿਆਰਿਓ ਦੇਰ ਇਜ਼ ਨੋ ਆਪੋਜ਼ਿਟ ਸ਼ਬਦ ਆਫ ਆਨੰਦ ਥੋੜਾ ਖਾਣ ਨੂੰ ਮਿਲ ਜੇ ਬੰਦਾ ਆਨੰਦ ਵਿੱਚ ਆ ਦੁਖੀ ਨਹੀਂ ਹੋਏਗਾ ਆਨੰਦ ਵਿੱਚ ਹੋਏਗਾ ਜ਼ਿਆਦਾ ਮਿਲ ਜੇ ਜ਼ਿਆਦਾ ਸੁਖੀ ਨਹੀਂ ਹੋ ਜਾਏਗਾ ਕਮਲਿਆਂ ਵਾਂਗੂ ਨੱਚ ਲੱਗ ਜਾਏਗਾ ਉਦੋਂ ਵੀ ਆਨੰਦ ਵਿੱਚ ਰਹੇਗਾ That means one constant bliss. Ek ras zindagi rahegi, ek ras. Eh nahi ke jyada hi ro lag jayega, depression ch ho jayega, ke jyada sukhi ho ke khush ho ke jyada tapp lag jayega, rabb nu visar jayega. Eh nahi hunda, oh nand vich rehnda. And pyareo main benti karan ke the day we start living in sada sohela kar le jiyo, it will be continuous bliss. And then what does Guru Arjan Dev Ji Maharaj carry on saying? ਨੈਨੋ ਪੇਖ ਠਾਕੁਰ ਕਾ ਰੰਗ ਸਾਧ ਸੰਗ ਬਿਨ ਸਹਿ ਸਭ ਸੰਗ ਨੈਨੋ ਪੇਖ ਵਟ ਡਸ ਨੈਨ ਮੀਨ ਨੈਨ ਮੀਨਸ ਯੋਰ ਆਈਜ਼ ਪੇਖ ਮੀਨਸ ਟੂ ਸੀ ਨੈਨੋ ਪੇਖ ਠਾਕੁਰ ਕਾ ਰੰਗ ਉਹ ਪਰਮਾਤਮਾ ਦਾ ਰੰਗ ਵੇਖ ਅਨ ਪਿਆਰਿਓ ਸੱਚੀ ਗੱਲ ਆ
Gurbani sab vasteya. Who had, what about that person that can't see? What about that person jida anna? Oh, kediyan akhaan naal vekhunga phir. Pyareo, kediyan akhaan surat diyan akhaan. It's the surat's eyes, it's the conscience eyes. Rasna bhi surat diya, akhaan bhi surat diyan ne. Because Gurbani is for everybody. Nahi ta jida anna banda hoega, ho kahega mere vaste ta tuk nahi hai. Gurbani ta sab vaste. So nenno pek thakur ka rang. Guess what? Aaj aapaan e akhaan de naal dushman vekh rahe hain. Now with these eyes, physical eyes, we see our brother, but we hate our brother. We see our mom, but we've got nafrat with our mom. In netran de naal, par sachi gala pyareyo, jis din apni surat di akh khullegi, jadon andron darshan karange thakur ka rang, fir ki hoega? Agge sanu maa disdi si, agge sanu pyo disda si, agge sanu dushman disda sega. ਪਰ ਹੁਣ ਸਾਨੂੰ ਸਾਰਿਆਂ ਵਿੱਚੋਂ ਪਰਮਾਤਮਾ ਦਿਸਦਾ ਇਹ ਫਰਕ ਆ ਐਂਡ ਦੈਨ ਵਾਟ ਡਸ ਮਹਾਰਾ ਸੇਇੰਗ ਸਾਧ ਸੰਗ ਬਿਨ ਸਹਿ ਸਭ ਸੰਗ ਦਿਸ ਵਿਲ ਓਨਲੀ ਹੈਪਨ ਵੈਨ ਯੂ ਕਮ ਇਨਟੂ ਦ ਸਾਧ ਸੰਗਤ ਫੋਰ ਐਗਜ਼ਾਮਪਲ ਇਫ ਯੂ ਵਾਂਟ ਟੂ ਬੀ ਅ ਡਾਕਟਰ ਵੇਅਰ ਯੂ ਹੈਵ ਟੂ ਗੋ ਟੂ ਮੈਡੀਸਨ ਕਲਾਸਿਸ ਡਾਕਟਰ ਬਣਨਾ ਹੈ ਨਾ ਮੈਡੀਸਨ ਕਲਾਸ ਵਿੱਚ ਜਾਣਾ ਪੈਣਾ ਆਪਟੀਸ਼ੀਅਨ ਬਣਨਾ ਤੈਨੂੰ ਅੱਖਾਂ ਦਾ ਕੋਰਸ ਕਰਨਾ ਪੈਣਾ ਤੂੰ ਪਰਮਾਤਮਾ ਨੂੰ ਵੇਖਣਾ ਚਾਹੁੰਦਾ ਤੈਨੂੰ ਸਾਧ ਸੰਗਤ ਵਿੱਚ ਆਉਣਾ ਪੈਣਾ ਕਿਉਂਕਿ ਸੰਗਤ ਵਿੱਚ ਕੀ ਹੋਏਗਾ ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਿਖਾਣੀਐ ਬਾਈ ਕਮਿੰਗ ਇਨਟੂ ਦ ਸੰਗਤ ਵਾਟ ਵਿਲ ਹੈਪਨ ਯੂ ਵਿਲ ਲਰਨ ਦ ਵੇ ਆਫ ਲਾਈਫ ਹੁਣ ਆਪਾਂ ਗੁਰੂ ਘਰਾਂ ਵਿੱਚ ਜਾ ਰਹੇ ਹਾਂ ਪਰ ਮਾਫ ਕਰਿਓ ਪਿਆਰਿਓ ਗੁਰੂ ਘਰਾਂ ਵਿੱਚ ਜਾ ਕੇ ਲੰਗਰ ਹੀ ਛਕਦੇ ਹਾਂ ਲੰਗਰ ਛਕਦੇ ਹਾਂ ਅਪ ਟੂ ਐਨ ਐਕਸਟੈਂਟ ਦੇਰਸ ਪੀਪਲ ਆਊਟ ਦੇਅਰ ਦੈਟ ਫੋਨ ਗੁਰਦੁਆਰੇ ਐਂਡ ਆਸਕ ਦੈਮ ਭਾਈ ਸਾਹਿਬ ਜੀ ਸਾਨੂੰ ਇਹ ਦੱਸੋ ਗੁਰਦੁਆਰੇ ਕੀ ਬਣਿਆ ਇਹ ਨਹੀਂ ਪੁੱਛੋਗੇ ਭਾਈ ਸਾਹਿਬ ਜੀ ਦੱਸੋ ਅੱਜ ਕਥਾ ਕੌਣ ਕਰਨਾ ਰਿਹਾ ਅੱਜ ਸ਼ਬਦ ਕੀ ਪੜਿਆ ਜਾਣਾ ਅੱਜ ਗੁਰਬਾਣੀ ਵਿਚਾਰ ਕੀ ਕਰੀ ਜਾਣੀ ਆ ਆਈ ਹਰਡ ਪੀਪਲ ਸੇਇੰਗ ਕਿ ਗੁਰਦੁਆਰੇ ਫੋਨ ਕਰਕੇ ਪੁੱਛੋ ਲੰਗਰ ਕੀ ਬਣ ਰਿਹਾ ਵਾਈ ਜਿੱਥੇ ਵਧੀਆ ਲੰਗਰ ਹੋਏਗਾ ਆਪਾਂ ਉੱਥੇ ਜਾਵਾਂਗੇ ਗੁਰੂ ਘਰ ਪਿਆਰਿਓ ਇਜ਼ ਨਾਟ ਅ ਪਲੇਸ ਵੇਅਰ ਵੀ ਕੈਨ ਗੋ ਐਂਡ ਸੋਸ਼ੀਅਲਾਈਜ਼ ਯੂ ਗੋ ਟੂ ਸਕੂਲ ਦੇਰਜ਼ ਅ ਟਾਈਮ ਫੋਰ ਸੋਸ਼ੀਅਲਾਈਜ਼ਿੰਗ ਦੇਰਜ਼ ਅ ਟਾਈਮ ਫੋਰ ਸਟੱਡੀਇੰਗ ਟੂ Same way a guru kar is a taksal, a gurdwara is a, not a social place, is a place to learn about Vaheguru. Gurdwara vich ja ke gal karni a time hoega gal karan da, par vadh to vadh sama spend kariye guru to sikh ke parmatma ki keh reha hai. Let me tell you one thing guys, guru sada iddan da aya, sanu andron parmatma naal mila dega, andron. We went to Africa. Africa gaye si Nairobi diwan sige and there was question and answers and in those question and answers a 9-year old girl stands up 9 saalan di bachchi si uth ke kehne lagi veer ji ik mera sawal aa ke ik passe guru nanak maharaj kehnde ne ke ik parmatma ik ohankar to believe in one god but then guru gobind singh maharaj says ke agya bhai akal ki tabe chalayo ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਕਹਿੰਦੇ ਆਈ ਡੋਨਟ ਅੰਡਰਸਟੈਂਡ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ ਇੱਕ ਓੰਕਾਰ ਚ ਮੰਨੋ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਚ ਮੰਨੋ ਹੁਣ ਆਪਾਂ ਕਿਹਨੂੰ ਮੰਨੀਏ ਸ਼ੀ ਵਾਸ ਕਨਫਿਊਜ਼ਡ ਅ 9 ਇਅਰ ਓਲਡ ਗਰਲ ਐਂਡ ਟੂ ਬੀ ਆਨੈਸਟ ਆ ਵਾਸ ਸ਼ੌਕਡ ਵੈਨ ਆ ਹਰਡ ਹਿਸ ਸੇ ਦਿਸ ਬਿਕਾਜ਼ ਆ ਵਾਸ ਥਿੰਕਿੰਗ ਐਟ ਸੱਚ ਯੰਗ ਏਜ ਬਟ ਸੋ ਮੱਚ ਵਿਜ਼ਡਮ ਇਟ ਮੇਕਸ ਮੀ ਸ਼ੌਕਡ ਵਾਈ ਬਿਕਾਜ਼ ਆਈ ਸਮਟਾਈਮਸ ਥਿੰਕ ਏਜ ਇਜ਼ ਜਸਟ ਅ ਨੰਬਰ Age doesn't bring wisdom. Kyunki sade itihas vich pyareo, when we look into our history, ek passe Guru Amar Das Pasha, who was so old, sareer karke, bahut umar si unna di Guru Amar Das Pasha di, par ek passe Bala Pritam Guru, Har Krishna Sahib Ji, they were so young of age, par gyan kinna si, prakash andron kinna si Guru da. Samjh kinni si and really age is just a number when she asked that question I was like to be honest where shall I start from cuz ede sawal bahut dunge ne then a thought came to my mind and I was like look utthe ta africa de example ditti si itthe apa uk di example de dende ha I said Guru Nanak Pasha tells us to believe in ek omkar but it doesn't mean Guru Gobind Singh Maharaj doesn't say that either ਇੱਕ ਗੁਰੂ ਆ ਪਿਆਰਿਓ ਸਾਡੇ ਹਨਾ 11 ਗੁਰੂ ਨਹੀਂ ਗੁਰੂ ਇੱਕ ਆ ਪਰ ਰੂਪ ਵੱਖੋ ਵੱਖਰੇ ਸੀਗੇ ਦ ਬੋਡੀਜ਼ ਵਰ ਡਿਫਰੈਂਟ ਬਟ ਦ ਨੋਲੇਜ ਦ ਸਮਝ ਦ ਸੋਚ ਵਾਸ ਵਨ
The jyot was one, the gyan was one, the knowledge was one. Soch ek si, samajh ek si, par roop vakho vakhre le. Guru Nanak Pasha, Guru Angad Dev Ji Maharaj, fir Guru Amar Das Maharaj, fir Guru Ram Das Maharaj. Roop badal de gaye, par soch jyot ek si, guru ekka. Ekka bani, ek gur, ekko shabd, vichar. Ek baniya, ekko hi guru a sada. And guess what, pyareo, benti samajhan di koshish kareo. I said, if you want to go, ਉੱਥੇ ਤਾਂ ਅਫਰੀਕਾ ਦਾ ਦਿੱਤਾ ਸੀ ਐਕਸਪਲੇਨੇਸ਼ਨ, ਇੱਥੇ ਆਪਾਂ ਇੰਗਲੈਂਡ ਦਾ ਦਿੰਦੇ ਹਾਂ, ਯੂਕੇ ਦਾ. ਇਫ ਯੂ ਵਾਂਟ ਟੂ ਗੋ ਟੂ ਬਰਮਿੰਗਮ ਫਰੋਮ ਐਬਰਡੀਨ, ਐਬਰਡੀਨ ਤੋਂ ਤੁਰ ਲੱਗੇ ਹਾਂ, ਠੀਕ ਆ ਜੀ, ਗੱਡੀ 'ਚ ਬਹਿ ਗਏ, ਜਿਹਨੂੰ ਰਾਹ ਨਹੀਂ ਪਤਾ, ਇਫ ਯੂ ਡੋਂਟ ਨੋ ਦ ਵੇ, ਵਟ ਡੂ ਯੂ ਯੂਜ਼ ਅ ਸੈਟਨੈਵ ਡੇ, ਸੈਟਨੈਵ ਵਰਤੇ ਹਾਂ ਨਾ ਜੀ. ਸੈਟਨੈਵ ਦੇ ਵਿੱਚ ਸਾਡੀ ਡੈਸਟੀਨੇਸ਼ਨ ਕੀ ਆ, ਬੋਲੋ, ਬਰਮਿੰਗਮ. ਬਰਮਿੰਗਮ ਦਾ ਡੈਸਟੀਨੇਸ਼ਨ ਜਾਣਾ, ਬਰਮਿੰਗਮ ਆਪਾਂ ਐਡਰੈਸ ਪਾਤਾ. In the sat-nav. And what's it going to do? It will tell you 20 miles stay on this road. Motorway te chadh gaye ya 20 mile hone iste rehna. Agge aa gaye, exit, take your first exit. Bear to the left, bear to the right. Appa hana sat-nav de agge ki karde ha? Satvach. Idhi karde na ji. Sat-nav di mande ha na gal. Par jana kithe ha bolo? Birmingham. Wanna go to Birmingham, don't we? Destination is Birmingham, but we're following the sat-nav. We don't do this. Satnav says go to the right and we turn to the left. ਇਦਾਂ ਕਦੇ ਕੀਤਾ? ਚਲੋ ਗਲਤੀ ਨਾਲ ਹੋ ਜੇ, ਪਰ ਜਾਣ ਬੁੱਝ ਕੇ ਥੋੜੋ ਕਰਦੇ, ਨਹੀਂ ਤਾਂ ਪਤਾ ਆ ਜੇ ਆਪਾਂ ਇਹਦੇ ਉਲਟ ਜਾ ਕੇ ਕਿੱਧਰ ਹੋਰ ਪੈ ਗਏ, ਯੂ ਟਰਨ ਮਾਰਨਾ ਪੈਣਾ, 5-10 ਮਿੰਟ ਹੋਰ ਲੱਗ ਜਾਣਗੇ ਸਾਡੇ ਰਾਹ ਤੇ. ਇਦਾਂ ਹੀ ਹੁੰਦਾ ਨਾ ਪਿਆਰਿਓ. ਅੱਛਾ, ਸਤਨਵ ਨੂੰ ਸਤਿਵਚਨ ਕਰਦੇ ਆ, ਸਤਿਵਚਨ ਕਰਦੇ ਆ, ਸਤਿਵਚਨ ਕਰਕੇ ਤੈਨੂੰ ਸਤਨਵ ਨੇ ਤੈਨੂੰ ਬਰਮਿੰਗਮ ਪਹੁੰਚਾ ਦੇਣਾ, ਵਿਚ ਇਜ਼ ਯੋਰ ਡੈਸਟੀਨੇਸ਼ਨ. ਐਂਡ ਸੱਚੀ ਗੱਲ ਆ ਪਿਆਰਿਓ, ਗੁਰੂ ਗ੍ਰੰਥ ਸਾਹਿਬ ਜੀ ਇਜ਼ ਆਰ ਸਤਨਵ. ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਜ਼ਿੰਦਗੀ ਵਿੱਚ ਇਹ ਦੱਸ ਰਹੇ ਨੇ, ਇਹ ਕੰਮ ਕਰ ਚੰਗਾ ਆ, ਇਹ ਕੰਮ ਨਾ ਕਰੀ ਇਹ ਮਾੜਾ. ਨਿੰਦਿਆ ਨਾ ਕਰ, ਤੇਰੇ ਵਾਸਤੇ ਚੰਗੀ ਨਹੀਂ. ਮਾੜਾ ਨਾ ਤੱਕ, ਤੇਰੇ ਵਾਸਤੇ ਚੰਗਾ ਨਹੀਂ. ਇਹ ਅੱਖਾਂ ਤੈਨੂੰ ਦਿੱਤੀਆਂ ਨੇ ਲੋਕਾਂ ਵਿੱਚ ਰੱਬ ਵੇਖਣ ਵਾਸਤੇ, ਮਾੜਾ ਨਾ ਤੱਕੀ. ਇਹ ਕੰਨ ਦਿੱਤੇ ਹੋਏ ਨੇ, ਦੀਸ ਏਜ਼ ਹੈਵ ਬੀਨ ਗਿਵਨ ਟੂ ਯੂ ਟੂ ਹੇਅਰ ਅਬਾਊਟ ਵਾਹਿਗੁਰੂ, ਹੇਅਰ ਅਬਾਊਟ ਦ ਟਰੂਥ. ਡੋਂਟ ਲਿਸਨ ਟੂ ਪੀਪਲਸ ਗੋਸਿਪਸ. ਲੋਕਾਂ ਦੀ ਨਿੰਦਿਆ ਚੁਗਲੀ ਨਾ ਸੁਣ. ਇਹ ਜੀਭ ਦਿੱਤੀ ਹੋਈ ਆ ਤੈਨੂੰ ਸੱਚ ਬੋਲਣ ਵਾਸਤੇ, ਲੋਕਾਂ ਦਾ ਦਿਲ ਨਾ ਦਿਖਾਈ ਇਹ ਜੀਭ ਵਰਤ ਕੇ. ਆਈ ਟੈਲ ਯੂ ਵਨ ਥਿੰਗ, ਲੈਟ ਮੀ ਆਸਕ ਐਵਰੀਬਾਡੀ ਸਿਟਿੰਗ ਹੇਅਰ, What is the strongest muscle on the body? What is the strongest muscle on the body? It's not your biceps or your triceps. You know, the strongest muscle on the body is the tongue. Why? Because it can break someone's heart. You can punch someone with your fist, but guess what? After a week, their black eye will go. Mukka maareya na kise de muh te, akh kaali ho jayegi, sojjugi, bruise ho jayega, thode samay baad bruise bhi theek ho jayega, par jehdi jeev de naal koi lafz maada boleya hove pyareo, oh tan bande de dil nu cheer danda hai. And it's very hard to put that heart back together. It's very hard. So for example, the same way that satnav is going to take that person to his destination, which is, guys, which is Birmingham. The same way, Guru Granth Sahib Ji de agge sat bachan kar, Maharaj keh rahe ne, gur sikh meet chalo gur chali, jo gur kahe soi phal mano, har har katha nirali. Whatever your guru says is pleasing to you. Obey the order of your guru, and what will happen? Tere guru ne tenu teri manjal tak le jana, o manjal kiya ek oankar. So really, Guru Gobind Singh Maharaj ne ta sanu kehta, sidde pahunch junge thwadi jehdi destination aa ki aa, Paramatma ekka, saryan de vich ik vekhna, saryan de vich Paramatma vekhna, koi dharm da hove, doesn't matter, saryan de vichon ik dekhna, ik nazar aave, awal Allah nooro paya kudrat ke sab bande, par tenu eh akhaan kaun dega, tenu eh drishti kaun dega, tenu eh gyan anjan kaun dega, pyareo sare akho tan guru granth sahib paasha, gaj ke boleo shabad vich kise di rasna vanji na rave. Aap ji da guru sada guru kehna nal bulaunda, guru granth sahib merges us back into Paramatma. And what does Gurbani say? Gurpura melave mera pritam, ha var var apne guru ko jasa. Gurpura melave mera pritam,
ਜਪੋ ਗੁਰਪੂਰਾ ਪ੍ਰਭ ਮਿਲਣ ਪ੍ਰੇਮ ਮਾਨੇ ਆਸਾ ਮੈਂ ਪ੍ਰਭ ਮਿਲਣ ਪ੍ਰੇਮ ਮਾਨੇ ਆਸਾ ਪ੍ਰੇਮ ਮਾਨੇ ਆਸਾ ਗੁਰਪੂਰਾ ਗੁਰਪੂਰਾ ਮਿਲਾਵੇ ਮੇਰਾ ਪ੍ਰੀਤਮ ਹਾਂ ਵਾਰ ਵਾਰ ਆਪਣੇ ਗੁਰੂ ਕੋ ਜਾਸਾ ਸਾਰੀ ਸੰਗਤ ਗੁਰਪੂਰਾ ਆਪਣੇ ਗੁਰੂ ਕੋ ਜਾਸਾ ਮੈਂ ਪ੍ਰਭ ਮਿਲਣ ਪ੍ਰੇਮ ਮਾਨੇ ਆਸਾ ਮੈਂ ਪ੍ਰਭ ਮਿਲਣ ਪ੍ਰੇਮ ਮਾਨੇ ਆਸਾ ਪ੍ਰੇਮ ਮਾਨੇ ਆਸਾ ਪ੍ਰੇਮ ਮਾਨੇ ਆਸਾ ਗੁਰਪੂਰਾ ਗੁਰਪੂਰਾ ਮਿਲਾਵੇ ਮੇਰਾ ਪ੍ਰੀਤਮ ਵਾਰ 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 ਆਪਣੇ ਗੁਰੂ ਕੋ ਜਾਸਾ ਗੁਰਪੂਰਾ ਐਸੇ ਗੁਰ ਕੋ ਬਲ ਬਲ ਜਾਈਐ ਐਸੇ ਗੁਰ ਕੋ ਬਲ ਬਲ ਜਾਈਐ ਆਪ ਮੁਕਤ ਮੋਏ ਤਾਰੇ ਆਪ ਮੁਕਤ ਮੋਏ ਤਾਰੇ ਨਾਰਾਇਣ ਨਾਰ ਪਤ ਨਮਸਕਾਰ ਐਸੇ ਗੁਰ ਕੋ ਬਲ ਬਲ ਜਾਈਐ ਐਸੇ ਗੁਰ ਕੋ ਬਲ ਬਲ ਜਾਈਐ ਮੈਂ ਪ੍ਰਭ ਮਿਲਣ ਪ੍ਰੇਮ ਮਾਨੇ ਆਸਾ ਪ੍ਰਭ ਮਿਲਣ ਪ੍ਰੇਮ ਮਾਨੇ ਆਸਾ ਪ੍ਰੇਮ ਮਾਨੇ ਆਸਾ ਪ੍ਰੇਮ ਮਾਨੇ ਆਸਾ ਗੁਰਪੂਰਾ ਗੁਰਪੂਰਾ ਮਿਲਾਵੇ ਮੇਰਾ ਪ੍ਰੀਤਮ ਆਪਣੇ ਗੁਰੂ ਕੋ ਜਾਸਾ ਗੁਰਪੂਰਾ ਮੇਰਾ ਵਾਰ ਵਾਰ ਆਪਣੇ ਗੁਰੂ ਕੋ ਜਾਸਾ ਗੁਰਪੂਰਾ ਮਿਲਾਵੇ ਮੇਰਾ ਪ੍ਰੀਤਮ।
ਗੁਰਪੂਰਾ ਉਹ ਆ ਜਿਹੜਾ ਸਾਨੂੰ ਪ੍ਰੀਤਮ ਨਾਲ ਮਿਲਾ ਦੇਵੇ। ਐਂਡ ਪਿਆਰਿਓ ਮਿਲਾਉਣਾ ਕੀ ਹੁੰਦਾ, ਵੈਨ ਵੀ ਮਰਜ ਇੰਟੂ ਦਾ ਪਰਮਾਤਮਾ, ਗੈਸ ਵਾ ਗਾਈਜ਼, ਵੀ ਸਟਾਰਟ ਸੀਇੰਗ ਵਾਹਿਗੁਰੂ ਇਨ ਐਵਰੀਵਨ। ਨਾ ਕੋ ਬੈਰੀ ਨਾਹੇ ਬਗਾਨਾ, ਸਗਲ ਸੰਗ ਹਮ ਕੋ ਬਣ ਆਈ। ਐਂਡ ਦੈਨ ਵਾਟ ਡਸ ਗੁਰੂ ਅਰਜਨ ਦੇਵ ਜੀ ਮਹਾਰਾਜ ਸੇਇੰਗ ਦਾ ਲਾਸਟ ਪੰਕਤੀਆਂ, ਚਰਨ ਚਲੋ ਮਾਰਗ ਗੋਬਿੰਦ, ਮਿਟੈ ਪਾਪ ਜਪੀਐ ਹਰ ਬਿੰਦ, ਕਰ ਹਰ ਕਰਮ ਸਰਵਣ ਹਰ ਕਥਾ, ਹਰ ਦਰਗਹਿ ਨਾਨਕ ਉਜਲ ਮਥਾ। ਜੇ ਅੱਖਾਂ ਸੁਰਤ ਦੀਆਂ ਨੇ, ਇਫ ਦਾ ਆਈਜ਼ ਬਿਲੋਂਗ ਟੂ ਦਾ ਸਬਕੌਂਸ਼ੀਅਸ, ਯੈਸ, ਇਫ ਦਾ ਟੰਗ ਇਜ਼ ਦਾ ਸੁਰਤ, ਫਿਰ ਪੈਰ ਕਿਹਦੇ ਆ ਬੋਲੋ, ਪੈਰ ਵੀ ਸੁਰਤ ਦੇ ਨੇ। ਚਰਨ ਚਲੋ ਕੀ ਹੋਣਾ, ਤੁਰੋ ਇਸ ਰਾਹ ਤੇ, ਸੁਰਤ ਨੂੰ ਆਖੀਏ ਸੁਰਤ ਤੂੰ ਤੁਰ। ਫਿਜ਼ੀਕਲੀ ਬੜੇ ਮੱਥੇ ਟੇਕਦੇ ਆ ਗੁਰੂ ਅੱਗੇ, ਪਰ ਮਨ ਨਹੀਂ ਟੇਕਦਾ। ਇਟਸ ਟਰੂ ਗਾਈਸ, ਫਿਜ਼ੀਕਲੀ ਵੀ ਆਲ ਸਿਟ ਡਾਊਨ, ਬਟ ਮੈਂਟਲੀ ਕੋਈ ਨਹੀਂ ਬੈਠਾ। ਐਂਡ ਮਹਾਰਾਜ ਕੀ ਕਹਿ ਰਹੇ ਨੇ, ਸਰੀਰ ਨੂੰ ਟਿਕਾ ਰਹੇ ਆ, ਮਨ ਵੀ ਟਿਕੇ। ਜਦੋਂ ਮਨ ਟਿਕੇਗਾ, ਅਸਲ ਵਿੱਚ ਮੱਥਾ ਟਿਕੇਗਾ। ਮੱਥਾ ਟਿਕਣਾ ਇਜ਼ ਮਨ ਟਿਕਣਾ, ਦੋ ਵਰਡਾਂ ਦਾ ਬਣਿਆ ਹੋਇਆ, ਮਨ ਟੇਕ ਇਕੁਅਲਸ ਮੱਥਾ। ਫਰੋਮ ਮਨ ਇਜ਼ ਮੱਥਾ, ਮਨ ਮਾ ਥਾ ਟੇਕ, ਮਨ ਟਿਕ ਗਿਆ ਮੱਥਾ ਟਿਕ ਗਿਆ। ਇੱਥੇ ਤਨ ਟਿਕ ਨਹੀਂ ਗਿਆ, ਮੱਥਾ ਟਿਕ। ਮੱਥਾ ਆਪਾਂ ਕੀ ਕਰੀ ਜਾਂਦੇ ਹਾਂ, ਆਪਾਂ ਇਹ ਮੱਥਾ ਟਿਕਾ ਰਹੇ ਹਾਂ ਕਿ ਸਾਡੇ ਪੁੱਠੇ ਲੇਖ ਸਿੱਧੇ ਹੋ ਜਾਣ। ਪਰ ਪਿਆਰਿਓ ਸੱਚੀ ਗੱਲ ਸਮਝਿਓ, ਪੁੱਠੇ ਲੇਖ ਉਦੋਂ ਸਿੱਧੇ ਹੋਣਗੇ ਜਦੋਂ ਬਾਣੀ ਸਮਝ ਆਉਂਦੀ। ਨਹੀਂ ਤਾਂ ਲੈਟ ਮੀ ਗਿਵ ਐਨ ਐਗਜ਼ਾਮਪਲ, ਰਾਮ ਰਾਏ ਹੂ ਵਾਜ਼ ਦ ਸਨ ਆਫ, ਰਾਮ ਰਾਏ ਕਿਹਦਾ ਪੁੱਤ ਸੀ, ਗੁਰੂ ਹਰ ਹਰ ਰਾਏ ਸਾਹਿਬ ਦਾ। ਰਾਮ ਰਾਏ ਭਰਾ ਕਿਹਦਾ ਸੀ, ਗੁਰੂ ਹਰ ਕ੍ਰਿਸ਼ਨ ਸਾਹਿਬ ਦਾ। ਐਂਡ ਗੈਸ ਵਾ, ਪਿਓ ਗੁਰੂ ਆ, ਪੁੱਤ ਰੋਜ਼ ਪਿਓ ਨੂੰ ਮਿਲਦਾ ਹੋਏਗਾ, ਮੱਥਾ ਟੇਕਦਾ ਹੀ ਹੋਏਗਾ, ਸਰੀਰ ਅੱਗੇ ਰੱਖਦਾ ਹੋਏਗਾ, ਪਰ ਪਿਆਰਿਓ ਮਨ ਨੂੰ ਨਹੀਂ ਟਿਕਾਇਆ, ਮਨ ਨੂੰ ਨਹੀਂ ਟਿਕਾਇਆ। ਐਂਡ ਕੀ ਹੋਇਆ, ਜਦੋਂ ਪੁੱਛਿਆ ਗਿਆ ਸੀਗਾ ਇਹ ਬਾਣੀ ਦਾ ਦੱਸ ਕੀ ਅਰਥ ਆ, ਲਿਖਿਆ ਹੋਇਆ ਮਿੱਟੀ ਮੁਸਲਮਾਨ ਕੀ, ਅਸਲ ਵਿੱਚ ਇਹਦਾ ਅਰਥ ਕੀ ਆ, ਉੱਥੇ ਕੀ ਕਿਹਾ ਆ, ਮਿੱਟੀ ਬੇਈਮਾਨ ਕੀ, ਅਰਥ ਬਦਲ ਗਿਆ ਹਨਾ ਜੀ, ਚੇਂਜਡ ਬਾਣੀ। ਐਂਡ ਗੁਰੂ ਹਰ ਰਾਏ ਪਾਤਸ਼ਾਹ ਸੈਡ ਹੀ ਮੇ ਬੀ ਮਾਈ ਸਨ, ਮੇਰਾ ਪੁੱਤ ਹੋਏਗਾ, ਪਰ ਇਹਨੇ ਗੁਰਬਾਣੀ ਬਦਲ ਦਿੱਤੀ, ਮੇਰੇ ਮੱਥੇ ਨਾ ਲੱਗੇ। ਐਂਡ ਦੈਟ ਸ਼ੋਜ਼ ਕਿ ਫਿਜ਼ੀਕਲੀ ਸਟੇਇੰਗ ਨੈਕਸਟ ਟੂ ਯੋਰ ਗੁਰੂ, ਫਿਜ਼ੀਕਲੀ ਸਟੇਇੰਗ ਨੈਕਸਟ ਟੂ ਯੋਰ ਗੁਰੂ ਡਸਨਟ ਮੀਨ ਯੂ ਗੋਨਾ ਚੇਂਜ। ਪਾਸ ਬੈਠੇ ਆ ਸੋਹੀ ਆ ਦਾ ਭਾਵ ਕੀ ਆ, ਕਿ ਮਨ ਗੁਰੂ ਅੱਗੇ ਬੈਠੇ, ਮਨ ਨੂੰ ਟਿਕਾਓ। ਬਟ ਗੈਸ ਵਾਟ, ਟੂ ਟਿਕਾ ਦ ਮਾਈਂਡ ਯੂ ਨੀਡ ਟੂ ਸਿਟ ਨੈਕਸਟ ਟੂ ਯੋਰ ਗੁਰੂ ਫਿਜ਼ੀਕਲੀ ਐਜ਼ ਵੈਲ, ਯੂ ਨੀਡ ਟੂ ਅੰਡਰਸਟੈਂਡ ਵਾਟ ਯੋਰ ਗੁਰੂ ਇਜ਼ ਸੇਇੰਗ, ਟੂ ਮੈਂਟਲੀ ਅੰਡਰਸਟੈਂਡ ਵਾਟ ਯੋਰ ਗੁਰੂ ਇਜ਼ ਸੇਇੰਗ। ਸਰੀਰ ਨੂੰ ਟਿਕਾਉਣਾ ਪਏਗਾ, ਐਂਡ ਜਿਸ ਦਿਨ ਸਰੀਰ ਟਿਕ ਗਿਆ ਹਨਾ ਗੁਰੂ ਕੋਲ, ਤਾਂ ਮਨ ਵੀ ਟਿਕ ਗਿਆ। ਸੱਚੀ ਗੱਲ ਆ ਪਿਆਰਿਓ, ਗੁਰੂ ਨੇ ਸਾਨੂੰ ਇੰਨੇ ਸੋਹਣੇ ਬਣਾ ਦੇਣਾ, ਗੁਰੂ ਸੋਹਣੇ ਬਣਾਉਂਦਾ। ਵੀ ਗੋ ਟੂ ਬਿਊਟੀ ਪਾਰਲਰਸ, ਵੀ ਗੋ ਆਊਟ ਦੇਅਰ, ਵੀ ਡੂ ਲੋਡਸ ਆਫ, ਵਾਓ, ਵੀ ਸਟੈਂਡ ਇਨ ਫਰੰਟ ਆਫ ਦ ਮਿਰਰ ਫਾਰ ਸੋ ਲੌਂਗ ਟੂ ਲੁੱਕ ਬਿਊਟੀਫੁਲ। But guess what? Guru makes us so beautiful. You can look as, yes, people can say you look different from the outside or you look ugly from the outside. But jadon guru tenu sona bana dega, guru ne teri zindagi ch tenu gun dene ne, guru will bless you with gun, guru will bless you with virtues, guru will make you do good actions in life, and because of those good actions, oh change kamma karke teri shakal jiddan di marzi hove, loki tenu kehnge eh changa banda, eh sona banda, kyon, kyunki kam sone. We think by being born in a great caste, we become high. But no, pyareo, Bhagat Ravidas ji wal vekho. Bhagat Ravidas ji was born in a low caste that people said, Rab didn't make a bad caste. Loki kehnde si, neevi jata, par pyareo, jadon guru agge matha tekde hain, Bhagat Ravidas agge vi tekde hain. Being born in a low caste, looking ugly from the outside doesn't make you low. What makes you low is your actions you do. ਕੰਮ ਕੀ ਕਰ ਰਹੇ ਆ, ਤੇਰੇ ਕੰਮਾਂ ਕਰਕੇ, ਤੇਰੀ ਜਾਤ ਨਾ ਨਹੀਂ ਪੁੱਛਣੀ ਕਿਸੇ ਨੇ, ਤੇਰੇ ਕੰਮਾਂ ਕਰਕੇ ਲੋਕੀ ਕਹਿਣਗੇ ਵੱਡੀ ਜਾਤ ਦਾ ਹੋਏਗਾ, ਕੰਮ ਵੇਖੋ ਕਿੱਦਾਂ ਦੇ। ਐਂਡ ਮਹਾਰਾਜ ਕੀ ਕਹਿੰਦੇ ਨੇ ਬਾਣੀ ਚ, ਤੇਰਾ ਸੁੰਦਰ ਸਰੂਪ ਹੋ ਜਾਏਗਾ ਕਦੋਂ, ਗੱਜ ਕੇ ਬੋਲਿਓ, ਸੇ ਸੁੰਦਰ ਸੋਹਣੇ ਸਾਧ ਸੰਗ ਜਿਨ ਬੈਣੇ,
ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬੈਣੇ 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 ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬੈਣੇ ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਸਾਧ ਸੰਗ ਜਿਨ ਬੈਣੇ ਸਾਧ ਸੰਗ ਜਿਨ ਬੈਣੇ ਸੇਈ ਸੁੰਦਰ ਸੋਹਣੇ ਸੱਜਣ ਸੱਚਾ ਪਾਤਸ਼ਾਹ ਸਿਰਸਾਹਾਂ ਦੇ ਜਿਸ ਪਾਸ ਬੈਠਿਆ ਸੋਈ ਹੈ ਸਭਨਾ ਦਾਵੇ ਜਿਸ ਪਾਸ ਬੈਠਿਆ ਸੋਈ ਹੈ ਸਭਨਾ ਦਾਵੇ ਉਹ ਸੋਹਣੇ ਆ ਜਿਨ੍ਹਾਂ ਦਾ ਮਨ ਗੁਰੂ ਕੋਲ ਬਹਿ ਜੇ ਜਦੋਂ ਮਨ ਬਹਿ ਜਾਏਗਾ ਸਾਧ ਸੰਗਤ ਵਿੱਚ ਵੀ ਮਨ ਬਹਿ ਜਾਏਗਾ ਇਦਾਂ ਦੇ ਚੰਗੇ ਖਿਆਲ ਪੈਦਾ ਹੋਣਗੇ ਪਿਆਰਿਓ ਬਾਈ ਡੂਇੰਗ ਗੁੱਡ ਕੰਪਨੀ ਇਨ ਲਾਈਫ ਯੋਰ ਥਿੰਕਿੰਗ ਸਟਾਰਟਸ ਚੇਂਜਿੰਗ ਫੋਰ ਦਾ ਗੁੱਡ ਐਂਡ ਵੈਨ ਯੋਰ ਥਿੰਕਿੰਗ ਚੇਂਜਸ ਫੋਰ ਦਾ ਗੁੱਡ ਦੈਨ ਯੋਰ ਐਕਸ਼ਨਸ ਬਿਕਮ ਗੁੱਡ ਮਾੜੀ ਸੰਗਤ ਮਿਲ ਗਈ ਸੋਚ ਮਾੜੀ ਹੋ ਗਈ ਸੋਚ ਮਾੜੀ ਕਰਕੇ ਮਾੜੇ ਕੰਮ ਕਰ ਲਾ ਚੰਗੀ ਸੰਗਤ ਮਿਲ ਗਈ ਚੰਗੇ ਖਿਆਲ ਬਣ ਗਏ ਚੰਗੇ ਖਿਆਲਾਂ ਤੋਂ ਚੰਗੇ ਕੰਮ ਕਰਾਂਗੇ ਐਂਡ ਜਦੋਂ ਚੰਗੇ ਕੰਮ ਕਰਨ ਲੱਗ ਗਏ ਵਟ ਵਿਲ ਹੈਪਨ ਅ ਬ੍ਰਾਈਟਰ ਫਿਊਚਰ ਆਪਾਂ ਕਹਿੰਦੇ ਨਹੀਂ ਲਿਖਿਆ ਹੋਇਆ ਪਤਾ ਨਹੀਂ ਆਉਣ ਵਾਲਾ ਸਮਾਂ ਲਿਖਿਆ ਹੋਇਆ ਗੁਰੂ ਕਹਿ ਰਿਹਾ ਤੂੰ ਲਿਖ ਲੈ ਕਰ ਕਰ ਕਰਨਾ ਲਿਖ ਲੈ ਜਾਓ ਆਪੇ ਬੀਜ ਆਪੇ ਹੀ ਖਾਓ ਡੂ ਸਮਥਿੰਗ ਗੁੱਡ ਟੁਡੇ ਐਂਡ ਟੁਮਾਰੋ ਵਿਲ ਬੀ ਬ੍ਰਾਈਟ ਅੱਜ ਮਾੜਾ ਕਰੇਗਾ ਆਉਣ ਵਾਲਾ ਸਮੇਂ ਵਿੱਚ ਤੈਨੂੰ ਮਾੜਾ ਭੋਗਣਾ ਪੈਣਾ ਐਂਡ ਭੋਗਣਾ ਕੀ ਪੈਣਾ ਪਿਆਰਿਓ ਦੱਦਾ ਦੋਸ਼ ਨਾ ਦੋ ਕਿਸੇ ਦੋਸ਼ ਕਰਮਾ ਆਪਣੇ ਆ ਆਪਣੇ ਕੰਮ ਕੀਤੇ ਦਾ ਫਲ ਭੋਗ ਰਿਹਾ ਐਂਡ ਦਿਸ ਅੰਡਰਸਟੈਂਡਿੰਗ ਮਹਾਰਾਜ ਗਿਵਸ ਅਸ ਕਿ ਚਰਨ ਚਲੋ ਮਾਰਗ ਗੋਬਿੰਦ ਸੁਰਤ ਨੂੰ ਚਲਾ ਮੇਕ ਯੋਰ ਸੁਰਤ ਵੋਕ ਔਨ ਦਿਸ ਪਾਥ ਆਫ ਗੋਬਿੰਦ ਆਫ ਵਾਹਿਗੁਰੂ ਇਹ ਪਰਮਾਤਮਾ ਦੇ ਮਾਰਗ ਤੇ ਤੁਰਨਾ ਸਿੱਖ ਲੈ ਐਂਡ ਸਿਖਾਲਦਾ ਕੌਣ ਆ ਗੁਰੂ ਐਂਡ ਜਦੋਂ ਤੂੰ ਤੁਰ ਪਿਆ ਕੀ ਹੋਏਗਾ ਮਿਟੈ ਪਾਪ ਜਪੀਐ ਹਰ ਬਿੰਦ ਯੋਰ ਸਿੰਸ ਵਿਲ ਬੀ ਅਰੇਜ਼ਡ ਪਾਪ ਤੇਰੇ ਜਿਹੜੇ ਅੰਦਰ ਬੀਜੇ ਹੋਏ ਨੇ ਤੇਰੇ ਖਿਆਲ ਜਿਹੜੇ ਮਾਰੇ ਨੇ ਉਹ ਧੋ ਜਾਣਗੇ ਐਂਡ ਵਟ ਇਜ਼ ਦ ਲਾਸਟ ਪੰਕਤੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਹੀ ਕਰ ਹਰ ਕਰਮ ਸਰਵਣ ਹਰ ਕਥਾ ਹਰ ਦਰਗਹਿ ਨਾਨਕ ਉਜਲ ਮਥਾ ਕਰ ਹਰ ਕਰਮ ਸਰਵਣ ਹਰ ਕਥਾ ਹਰ ਕਥਾ ਪਿਆਰਿਓ ਲੈਟ ਮੀ ਟੈਲ ਯੂ ਵਨ ਥਿੰਗ ਉਸ ਵਾਹਿਗੁਰੂ ਦੀ ਕਥਾ ਆਪਾਂ ਨਹੀਂ ਕਰ ਸਕਦੇ ਉਹ ਪਰਮਾਤਮਾ ਬੇਅੰਤ ਆ ਤੂੰ ਬੇਅੰਤ ਕੋ ਵਿਰਲਾ ਜਾਣੇ ਬਟ ਲੈਟ ਮੀ ਟੈਲ ਯੂ ਵਨ ਥਿੰਗ ਇਫ ਯੂ ਵਾਂਟ ਟੂ ਲਿਸਨ ਟੂ ਦ ਕਥਾ ਆਫ ਵਾਹਿਗੁਰੂ ਇਫ ਯੂ ਵਾਂਟ ਟੂ ਲਿਸਨ ਟੂ ਦ ਡਿਸਕ੍ਰਿਪਸ਼ਨ ਔਰ ਦ ਵਿਚਾਰ ਆਫ ਵਾਹਿਗੁਰੂ ਮੈਂ ਤਾਂ ਕਹਿੰਦਾ ਸਹਿਜ ਪਾਠ ਕਰੋ ਹਰ ਕੀ ਕਥਾ ਸਾਡੇ ਸਾਹਮਣੇ ਆ ਗੁਰੂ ਗ੍ਰੰਥ ਸਾਹਿਬ ਜੀ ਇਜ਼ ਦ ਕਥਾ ਆਫ ਵਾਹਿਗੁਰੂ ਮੈਂ ਇੱਥੇ ਬੈਠਾ ਕਵਾਂ ਨਾ ਕਿ ਮੈਂ ਪਰਮਾਤਮਾ ਦੀ ਕਥਾ ਕਰ ਰਿਹਾ ਮੇਰੇ ਵਰਗਾ ਕੋਈ ਮੂਰਖ ਨਹੀਂ ਹੋਣਾ ਆਮ ਅ ਫੂਲਿਸ਼ ਪਰਸਨ ਟੂ ਸੇ ਦੈਟ ਆਈ ਐਮ ਡੂਇੰਗ ਕਥਾ ਆਫ ਵਾਹਿਗੁਰੂ ਪਰਮਾਤਮਾ ਦੀ ਕਥਾ ਆਪਾਂ ਨਹੀਂ ਕਰ ਸਕਦੇ ਸਾਡੀ ਤਾਂ ਮਤ ਬਹੁਤ ਥੋੜੀ ਆ ਗੱਜ ਕੇ ਬੋਲਿਓ ਤੂੰ ਸਮਰਥ ਵਡਾ ਮੇਰੀ ਮਤ ਥੋੜੀ ਰਾਮ ਤੂੰ ਸਮਰਥ ਵਡਾ ਮੇਰੀ ਮਤ ਥੋੜੀ ਮੇਰੀ ਮਤ ਥੋੜੀ ਮੇਰੀ ਮਤ ਥੋੜੀ ਤੂੰ ਸਮਰਥ ਵਡਾ ਮੇਰੀ ਮਤ ਥੋੜੀ ਰਾਮ ਤੂੰ ਸਮਰਾਥ ਵਡਾ
ਪਾਲਿਆ ਕਿਰਤ ਕਣਾ थोड़ी मेरी मत थोड़ी तुम करो दया मेरे साईं तुम करो दया मेरे साईं सारी संगत तुम करो ऐसी मत दी जय मेरे ठाकुर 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 मेरी मत थोड़ी मेरी मत थोड़ी मेरी मत थोड़ी ऐसी मेरे ठाकुर सदा सदा तुद त्याई सदा सदा तुद त्याई वाहेगुरु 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 वाह करो कृपा सारी संगत ਕੋਈ ਵਾਂਝਾ ਨਾ ਰਵੇ ਹੁਣ ਵਾਹਿਗੁਰੂ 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 ਸਦਾ ਸਦਾ ਤੁਧ ਧਿਆਈ ਸਦਾ ਤੁਧ ਧਿਆਈ ਵਾਹਿਗੁਰੂ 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 ਵਾਹਿਗੁਰੂ
मत थोड़ी राम मत थोड़ी राम तू सम्राट बड़ा तू सम्राट बड़ा तू सम्राट बड़ा सम्राट बड़ा मेरी मत थोड़ी राम सम्राट बड़ा मेरी मत थोड़ी राम इतना दे पाशाह इदां दी मत दे जिदे विचों चंगी ख्याल पैदा हो मत विच रतन जवाहर माणिक जे इक गुर की सिख सुनी बाय लिसनिंग जस्ट टू वन टीचिंग ऑफ योर गुरु महाराज इज सेइंग सो मेनी महाराज ये नहीं कह रहे सौ सिखिया सुन हजारों सिखिया सुन महाराज कह रहे ने एक सिखिया सुन लै एंड द डे You give that one message to your mind of the teaching of your guru, what will happen? Heere jwaharat paida honge mat vichon. What is the diamonds? What are the jewels? It's the great thinking that comes from that mind then. For example, I was talking about this a few days ago. If you say to your mind, or you set yourself a task, what is it? Okay, New Year's is coming, New Year's resolution, I'm going to cut down on chocolate now. चॉकलेट नहीं खाया कर ली हूं मैं डाइटिंग करनी है चॉकलेट मैं बंद कर ली अपनी आ सिग्नल भेजता है ना जी टास्क यू सेट योरसेल्फ अ टास्क ये सिखिया तू ग्रहण कर ली है कि मैं चॉकलेट नहीं खानी हूं वेखियो जेड़ा साडा मन आ मन ने बड़े हुण फुरने ठालने ने बड़िया विचार ठालनिया कोई थोड़े अगे चॉकलेट लेके आएगा तुम छत्ती बहाने बना You're going to make so many excuses not to eat that chocolate. Why? Because you've made your mindset that main chocolate nahi khani. Main chocolate nahi khani. But who made that mindset? It was you. You can change yourself if you want to change, guys. Je tusi badalna chahunde ha, tusi apne aap nu badal sakde ha. Par aapa badalde ta nahi kyunki aapa chahunde. That's the truth. If we want to change, we can change right now. If we want to change, we can understand what Guruji is saying right now. And Mara says, the day you change yourself, you take that one sikhya, send that to your mind, send, make it mindset, ke main hun bas paasha, main hun simran kariya kar. Ehi mindset kar lo. Main bani samjhya karni ha. And vekhiyo pyareyo, din vich bade furne uthuge, ke hun bhejo. ਬੜੇ ਫੁਰਨੇ ਉੱਠੋਗੇ ਸੋ ਮਨੀ ਫੋਰਸ ਵਿਲ ਰਾਈਜ਼ ਲੈਟਸ ਅੰਡਰਸਟੈਂਡ ਬਾਣੀ ਨਾਓ ਮੇਰੇ ਕੋਲ ਤਾਂ ਫੋਨ ਆ ਫੋਨ ਤੇ ਸਮਝ ਲਓ ਸਮਝਣ ਦੀ ਕੋਸ਼ਿਸ਼ ਆ ਨਾ ਜੀ ਫੋਨ ਮਿਲਿਆ ਹੋਇਆ ਐਪ ਹੋਇਆ ਆ ਫੋਨ ਤੇ ਆਈ ਗੁਰਬਾਣੀ ਐਪ ਆਈ ਹੈਵ ਲੈਟਸ ਅੰਡਰਸਟੈਂਡ ਸਮਝਣ ਦੀ ਕੋਸ਼ਿਸ਼ ਕਰੋ ਬਹਾਨੇ ਉਦੋਂ ਪਾਉਂਦੇ ਆ ਜਦੋਂ ਆਪਾਂ ਸਿੱਖਣਾ ਨਹੀਂ ਚਾਹੁੰਦੇ ਇੱਕ ਸਿੱਖਿਆ ਭੇਜ ਦੋ ਮਨ ਨੂੰ ਤਾਂ ਵੇਖਿਓ ਪਿਆਰਿਓ ਫਿਰ ਹੀਰੇ ਜਵਾਹਰਾਤ ਪੈਦਾ ਹੋਣਗੇ ਡਾਇਮੰਡਸ ਜੂਲਸ ਵਿਲ ਰਾਈਜ਼ ਵਿਦ ਇਨ ਦ ਮਾਈਂਡ ਭਾਵ ਹੋਰ ਵਿਚਾਰਾਂ ਪੈਦਾ ਹੋਣਗੀਆਂ ਆਪਾਂ ਕਰੀਏ ਬਟ ਇਟ ਵਰਕਸ ਬੋਥ ਵੇਜ਼ ਚੰਗੀ ਸਿੱਖਿਆ ਦਿਓ ਚੰਗੇ ਫੁਰਨੇ ਉੱਠੂਗੇ ਮਾੜੀ ਸਿੱਖਿਆ ਦੇ ਦਿਓ ਮਾੜੇ ਫੁਰਨੇ ਵੀ ਉੱਠੂਗੇ ਯੂ ਸੇ ਟੂ ਯੋਰ ਮਾਈਂਡ ਕਿ ਮੈਂ ਸ਼ਰਾਬ ਪੀਂਦੀ ਹਾਂ ਬਸ ਮੈਂ ਨਹੀਂ ਹਟਦਾ ਮੈਂ ਤਾਂ ਪੈਗ ਲਾਇਆ ਕਰਦਾ ਵੇਖੀ ਜਾਇਓ ਮਨ ਨੇ ਬਹਾਨੇ ਬਣਾਉਣੇ ਆ ਕਿ ਪੀ ਲਾ ਕੋਈ ਨਾ ਪੀ ਲਾਇਆ ਠੰਡ ਬੜੀ ਆ ਗੋਡੇ ਦੁਖਦੇ ਨੇ ਲਾ ਲਾਇਆ ਘੁੱਟ ਇਹ ਮਨ ਫਿਰ ਬਹਾਨੇ ਬਣਾਉਂਦਾ ਵਾਈ ਬਿਕਾਜ਼ ਵੀ ਵਾਂਟ ਟੂ ਡੂ ਦੈਟ And the day we understand what our Guru says and bring it into our life practically, Guruji says in Gurbani, Sunat Kamavat, Hot Udar Tera Palau Do Hojega Jodo Tu Sununga Te Kamaunga. And then Maharaj carries on in the last Pangati says, Kar Har Karam Sarvan Har Katha Apna Kam Bana. Kam Kiya, Tu Apne Aap Nu Set Kar Le Ke Main Katha Sunaniya Parmatma.
I'm going to start to listen to the Katha of Vaheguru. What does that mean? I'm going to start listening to Gurbani. What does that mean? I'm going to try and understand Gurbani. Phir ki hoega? Har dargah Nanak ujjal matha. Where does God live, guys? Apa ki kamange Paramatma rehnda dargah cha. Ehi kamange na ji? God lives in heaven. God lives in dargah. Okay, let me ask another question. Where's God residing? Paramatma da vasa kithe ya? Everywhere. Paramatma is everywhere. Koi Ram keh reha, koi Allah keh reha, koi Vaheguru keh reha, koi Khuda keh reha, koi Kareem keh reha, koi Rahim keh reha, koi Govind keh reha. God is everywhere. Sade andar oh vasda, bahar vi vasda. So if we refer to God's house as dargah, je Paramatma sarv vyapak ha, to odi dargah kithe ha fir bolo. Where's his dargah? Everywhere, isn't it? If God is everywhere, His house is everywhere. And in Asa Diwar, we read, what do we read? E sache ki hai kothdi, sache ka vich vas. Ke e sache di kothdi ya sache da vichi vasa. Kite hor ni? God doesn't live in a bundle. God doesn't live on a cloud. God doesn't live in a different world. God lives here now. And what does that mean? Aaj tu change kam kar lag jai, tera mukh ujjala dargah ch hoga. Dragah sare paase hai na ji, teri laaj rakhi jaogi, teri pat thaki rahegi, teri izzat rahegi jadon change kam karu. When you do good things in life, your honor will be kept. Teri pat vi thaki rahegi, and your face doesn't mean there's a glow on your face is always red. No pyareo, mainu koi milya kehn laga, wah ji wah oh bande de mukhde te vekh inni lali aa. Main kya blood pressure hona pochla hai? ਮੈਂ ਕਿਹਾ ਬਲੱਡ ਪ੍ਰੈਸ਼ਰ ਕਹਿੰਦਾ ਨਾ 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 ਕੋਈ ਜੁੜਿਆ ਹੋਊਗਾ ਇੰਨੀ ਲਾਲੀ ਮੂੰਹ ਤੇ ਮੈਂ ਕਿਹਾ ਜੇ ਮੂੰਹ ਵੇਖ ਕੇ ਲਾਲ ਕਹਿੰਦੇ ਆ ਗੋੜੇ ਤਾਂ ਬੜੀਆਂ ਵਾਈਨਾਂ ਪੀਂਦੇ ਨੇ ਉਹਨਾਂ ਦੇ ਤਾਂ ਜਿਆਦੇ ਮੂੰਹ ਲਾਲ ਨੇ ਮੈਂ ਕਿਹਾ ਮੁੱਖ ਇਹ ਨਹੀਂ ਮੁੱਖ Why are we bringing everything back to the body? Andarli surat da mukh ujjal hoega jehda banda galat kam nahi karda ohde kadi guilty conscience nahi hundi ਉਹਦਾ ਅੰਦਰਲਾ ਮੁਖ ਉਜਲਾ ਸਿਆਣੇ ਕਹਿੰਦੇ ਨੇ ਇਸ ਸੇਇੰਗ ਆਫ ਆਊਟ ਪੀਪਲ ਜਿਹਦੇ ਪੱਲੇ ਸੱਚ ਹੋ ਤਾਂ ਕੋਠੇ ਉੱਤੇ ਨੱਚ ਉਹ ਕਿਸੇ ਤੋਂ ਡਰਦਾ ਨਹੀਂ ਫਿਰ ਅੰਦਰ ਸੱਚ ਹੋਵੇ ਪੱਲੇ ਪਿਆਰਿਓ ਐਂਡ ਸੱਚੀ ਗੱਲ ਆ ਦ ਡੇ ਵੀ ਲਿਵ ਔਨ ਗੁਰਬਾਣੀ ਦ ਡੇ ਵੀ ਪ੍ਰੈਕਟੀਕਲੀ ਬ੍ਰਿੰਗ ਗੁਰਬਾਣੀ ਇਨ ਟੂ ਆਰ ਲਾਈਫ ਗੁਰਬਾਣੀ ਵਿਲ ਗਿਵ ਅ ਸੱਚ ਅ ਕਲੀਅਰ ਕੌਨਸ਼ੀਅੰਸ ਵੀ ਕੈਨ ਬੀ ਐਨੀਵੇਅਰ ਇਨ ਦ ਵਰਲਡ ਦਰਗਾਹ ਵਿੱਚ ਆਪਾਂ ਰਹੀਏ ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ ਤੇ ਕੀ ਹੋਏਗਾ ਹਰ ਦਰਗਹਿ ਨਾਨਕ ਉਜਲ ਮੱਥਾ ਕਹਿੰਦੇ ਉਹਨਾਂ ਦਾ ਮੁਖ ਉਜਲ ਹੋਏਗਾ ਗੱਜ ਕੇ ਬੋਲਿਓ ਜਿਨੀ ਨਾਮ ਤੇ ਆਇਆ ਜਿਨੀ ਨਾਮ ਤੇ ਆਇਆ ਸਾਰੀ ਸੰਗਤ ਜਿਨੀ ਸਖਤ ਕਾਲ ਨਾਨਕ ਦੇ ਮੁਖੀ ਉਜਲੇ ਨਾਨਕ ਦੇ ਮੁਖੀ ਉਜਲੇ Vaheguru, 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 Vaheguru,
नानक दे मुख उजले नानक दे मुख उजले खेती छुट्टी नाल खेती छुट्टी नाल खेती छुट्टी नाल जिन्हां दा अंदरों मुख उजल हो गया इन गुरु नानक महाराज इस टाइम एक साखी सुना के फिर समाप्ति कर इन गुरु नानक पातशाह टाइम गुरु नानक पातशाह यूज्ड टू गो ऑन ट्रैवल्स उदासियां ते गए गुरु नानक महाराज उदासियां ते जांदे जांदे की बोलदे सीगे सच लोकां नूं नहीं पसंद हुंदा प्यारियो इज ट्रूथ लुक इन योर लाइफ यू नो द पर्सन दैट स्पीक्स द ट्रूथ नो वन वांट्स टू हियर इट दुश्मनियां पै जांदियां ने सच बोल बोल के टू कीप एवरीबॉडी हैप्पी यू नीड टू लाई You need to understand the day you start speaking truth, loki tere naal naraaz vi honge, gusse vi honge, par pyareo asli bhakti hai sach bolna. Vaheguru vaheguru kar rahe haan, sache nu yaad kar rahe haan, par sach bolan de samay, jithe to sach nahi bolya gaya, fir vaheguru kita ki faida. It's true guys. Sach bolna parmatma di bandagi aa, vaheguru vaheguru japna ki hunda parmatma de naal mel hona. ਵਾਹਿਗੁਰੂ ਦੇ ਨਾਲ ਮੇਲ ਹੋਣਾ ਜੇ ਕੋਈ ਝੂਠ ਪਸਾਰਾ ਹੁੰਦਾ ਹੋਵੇ ਉਸ ਵੇਲੇ ਵੀ ਸੱਚ ਬੋਲੋ ਅਨ ਅਸਲ ਵਿੱਚ ਪਿਆਰਿਓ ਸੱਚ ਜ਼ਿੰਦਗੀ 'ਚ ਲੈ ਕੇ ਆਉਣਾ ਵਾਹਿਗੁਰੂ ਨੂੰ ਲੈ ਕੇ ਆਉਣਾ ਹੁੰਦਾ ਕਿਉਂਕਿ ਵਾਹਿਗੁਰੂ ਕੀ ਆ ਵਾਟ ਇਜ਼ ਗੋਡ ਸਤਨਾਮ ਹਿਸ ਨੇਮ ਇਜ਼ ਟਰੂਥ ਐਂਡ ਬ੍ਰਿੰਗਿੰਗ ਦੈਟ ਟਰੂਥਫੁਲ ਵਨ ਸੱਚੇ ਨੂੰ ਜ਼ਿੰਦਗੀ 'ਚ ਲੈ ਕੇ ਆਉਣਾ ਕੀ ਹੁੰਦਾ ਆਪਾਂ ਵੀ ਸੱਚੇ ਬਣਦੇ ਹਾਂ ਗੁਰੂ ਨਾਨਕ ਪਾਤਸ਼ਾਹ ਵੈਨ ਅਰਾਊਂਡ ਪੀਪਲ ਸਵੋਰ ਐਟ ਗੁਰੂ ਨਾਨਕ ਮਹਾਰਾਜ ਮਾਫ਼ ਕਰਿਓ ਮੈਂ ਇਹ ਗੱਲ ਕਹਿ ਰਿਹਾ People threw stones at Guru Nanak Maharaj. Loka ne patthar maare, kisi ne gaalaan kattiyan, kisi ne keha putala, koi aakhe putala, koi petala. Paya divana shauka to Nanak bohrana ho har bin avarna janna. Minu ta sach to bajaye kuch gaal hi nahi ho rahi. Minu hor koi gaal nahi aundi. Ek omkar to bajaye minu hor koi gaal nahi aundi. And asal vich bhagti eh aa ke lokan nu nahi hasaunde, lokan nu nahi khush karde. Sach bolna kise nu godi lagge kise de modi lagge. And Maharaj says in Gurbani, teri bhagat na chhodu paave log hasse. Kehnde loki hasde ne has bando par apat guru ji parmatma ji teri bhagti nahi chhad sakde. Apan sach bolna nahi chhad sakde bhama sare sade virodhi ho jaan. ਲੋਕੀ ਸਾਨੂੰ ਹੱਸਣ ਭਵਾ ਪਰ ਆਪਾਂ ਨਹੀਂ ਹਟਣਾ ਐਂਡ ਗੁਰੂ ਨਾਨਕ ਪਾਤਸ਼ਾਹ ਯੂਸ ਟੂ ਕਹੇ ਭਾਈ ਮਰਦਾਨਾ ਜੀ ਯੂਸ ਟੂ ਕੰਪਨੀ ਗੁਰੂ ਨਾਨਕ ਮਹਾਰਾਜ ਭਾਈ ਮਰਦਾਨਾ ਜੀ ਨਾਲ ਨਾਲ ਜਾਇਆ ਕਰਨ ਗੁਰੂ ਨਾਨਕ ਪਾਤਸ਼ਾਹ ਨੂੰ ਹਨਾ ਜਦੋਂ ਉਦਾਸੀਆਂ ਤੇ ਜਾਣ ਲੱਗੇ ਬਿਫੋਰ ਗੁਰੂ ਨਾਨਕ ਪਾਤਸ਼ਾਹ ਵਾਸ ਅਬਾਊਟ ਟੂ ਲੀਵ ਹੂ ਵਾਸ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਮਦਰ ਮਾਤਾ ਜੀ ਦਾ ਨਾਂ ਕੀ ਸੀ ਮਾਤਾ ਤ੍ਰਿਪਤਾ ਮਾਤਾ ਤ੍ਰਿਪਤਾ ਜੀ ਖੋਲਸ ਭਾਈ ਮਰਦਾਨਾ ਜੀ ਐਂਡ ਸੇਜ਼ ਪੁੱਤਰਾ ਜਦੋਂ ਵੀ ਮੇਰੇ ਪੁੱਤ ਨੂੰ ਭੁੱਖ ਲੱਗਿਆ ਕਰੇ ਹਨਾ ਢਿੱਲ ਨਾ ਕਰੇ ਮਾਮਾ ਨੂੰ ਬੱਚਿਆਂ ਦਾ ਫਿਕਰ ਹੁੰਦਾ ਕਿ ਨਹੀਂ ਹੁੰਦਾ ਬੋਲੋ ਬੱਚਾ ਬਾਹਰਲੇ ਦੇਸ਼ ਆ ਜੇ ਮਾਂ ਬੈਠੀ ਦੂਰ ਫੋਨ ਕਰਦੀ ਆ ਹਾਲ ਚਾਲ ਪੁੱਛਣ ਵਾਸਤੇ ਪੁੱਤਰਾ ਧੀਏ ਠੀਕ ਆ I sometimes say, you know, if your mom calls you on your phone, je maada phone aave, bacha university hove hana gaya, kids at university, the mother calls, we look at our phone, get ashamed, embarrassment ho jandi hai na ke meri maada phone aa rahi hai, main apne mitraan ch baitha. What does someone do? They put the phone on silent. Silent te la do, nahi ta swipe karke, delete kar do. Oh, just miss the call. Don't pick up the call. Hang the call on the mom. And I sometimes say, aaj ta hang kar rahe hai call. ਅੱਜ ਤਾਂ ਫੋਨ ਲਕੋ ਰਿਹਾ ਕਿ ਮਾਂ ਫੋਨ ਕਰ ਰਹੀ ਆ ਇੱਕ ਦਿਨ ਆਉਣਾ ਤੇਰੇ ਫੋਨ ਦੇ ਉੱਤੇ ਮਾਂ ਦਾ ਸ਼ਬਦ ਨਹੀਂ ਆਉਣਾ ਇੱਕ ਦਿਨ ਆਉਣਾ ਅੱਜ ਡੈਡੀ ਫੋਨ ਕਰ ਰਿਹਾ ਡੈਡ ਪਿਤਾ ਜੀ ਦਾ ਫੋਨ ਆ ਰਿਹਾ ਬਾਪੂ ਦਾ ਫੋਨ ਆ ਰਿਹਾ ਇੱਕ ਦਿਨ ਆਏਗਾ ਤੇਰੇ ਫੋਨ ਦੇ ਉੱਤੇ ਦਾ ਵਰਡ ਡੈਡ ਵਿਲ ਨਾਟ ਬੀ ਦੇਅਰ ਹੁਣ ਤਾਂ ਕਹਿ ਰਹੇ ਆ ਕਿ ਨਾ ਆਵੇ ਉਦੋਂ ਕਦਰ ਪਏਗੀ ਜਦੋਂ ਬੰਦਾ ਜਾਏਗਾ ਇਟਸ ਟਰੂ ਯੂ ਡੋਨਟ ਅਪਰੀਸ਼ੀਏਟ ਸਮਥਿੰਗ ਵੈਨ ਯੂ ਹੈਵ ਇਟ When you lose something, you cry over it. Udon fir maa diyan gallan yaad aundiyan. Meri maa idda kehndi si, mera daddy idda kehnda si. Par jadon hundi ya maa, udon koi qadar nahi. Jadon pyo hunda kol, udon koi qadar nahi. And what I'm trying to say is, ke pai mardana ji, maa ne kehna, mata tripta ji ne mardane aa, jadon vi mere putt nu bhukh lagya kare, dhill na kari, prashada chakha deya kari. And pai mardana ji is amazed. Pai Mardana ji turns around to Mata Tripta ji and says, Mata ji, Guru Nanak Pasha never asks for food.
जे मिल गया प्रशादा छक लिया तो वैसे नॉट फर्स्ट प्रशादा छकन मिल गया छक लिया नहीं तो कोई ना रजा च राजी माता तृप्ता कह लगी ओ भोलिया मरदाने आ मैं प्रशादे प्रशादियां दी गल नहीं करदी जदों भी मेरा पुत किया करे मरदाने आ रबाब वजा बाणी आई है मेरे पुत्र दी अंदरली खुराक कीर्तन आ असली भजन आ ओदा भोजन कीर्तन नीत पूता माता की असीस निमख ना विसरो तुमको हर हर सदा भजो जगदीश कापड़ पथ परमेश्वर राखी भोजन कीर्तन नीत असली खुराक कीर्तन आ मेरे पुत दी भाई मरदाना जी यूज्ड टू गो अलोंग विद गुरु नानक महाराज उदासियां ते जाना पीपल यूज्ड टू थ्रो स्टोन्स पीपल यूज्ड टू कॉल देम दैट दे पजेस पुताला भाई मरदाना जी ने क्या करना महाराज इदां दे लोग मिलने ने सानू महाराज कहन लगे मरदाने आए आपां इना वास्ते Let me ask you a question, guys. वैद मैनूं इह दसो जिहड़ा बंदा एन कैम आ शरीर ठीक आ वैद उहदे कोल जाएगा वैद किहदे कोल जांदा जिहड़ा बंदा बीमार होवे A doctor goes to the ill person, not to the person that's fine running around. Doctor ode kol jayega jehda bimar aa. Ta pyareo guru vi keh reha, guru vi utthe janda jithe andaro bimariyan lagiyan hoyiyan ne. Kaam, krodh, lobh, moh, hankar, lust, anger, greed, attachment, ego, irkha, jealousy, hatred. Koi sat santokh nahi reha, koi dharm nahi, koi pyar nahi reha. Ta pyareo guru vi utthe hi jayega. ਗੁਰੂ ਨੇ ਵੀ ਉੱਥੇ ਜਾ ਕੇ ਇਲਾਜ ਕਰਨਾ ਮੇਰਾ ਵੈਦ ਗੁਰੂ ਗੋਬਿੰਦਾ ਐਂਡ ਭਾਈ ਮਰਦਾਨਾ ਜੀ ਇਸ ਟੂ ਸੇ ਮਹਾਰਾਜ ਕੀ ਲੋੜ ਆ ਆਪਾਂ ਵੀ ਘਰ ਬੰਦੇ ਆ ਤੁਹਾਡਾ ਵੀ ਪਰਿਵਾਰ ਆ ਮੇਰਾ ਵੀ ਪਰਿਵਾਰ ਆ ਆਪਾਂ ਘਰ ਵਿੱਚ ਰਹਿੰਦੇ ਆ ਯੂ ਹੈਵ ਕਿਡਸ ਯੂ ਗਾਟ ਅ ਵਾਈਫ ਆਈਵ ਗਾਟ ਫੈਮਿਲੀ ਲੈਸ ਟੂ ਯਰ ਹੈਂਡ ਐਂਡ ਯੂ ਨੋ ਵਾਟ ਗੁਰੂ ਨਾਨਕ ਪਾਤਸ਼ਾਹ ਇਸ ਟੂ ਸੇ ਨਾ ਨਾ ਮਰਦਾਨਿਆ ਨਾ ਪਾਈ ਵੱਡਾ ਹੌਂਸਲਾ ਧਾਰਨਾ ਏ ਗਾਲਾਂ ਲੈ ਕੇ ਪੱਥਰ ਸਹਿ ਸਹਿ ਕੇ ਅਸੀਂ ਫੇਰ ਵੀ ਦੁਨੀਆ ਨੂੰ ਤਾਰਨਾ ਏ ਗਾਲਾਂ ਵੀ ਲਵਾਂਗੇ ਪੱਥਰ ਵੀ ਲਵਾਂਗੇ ਕੋਈ ਨਾ ਪਰ ਇਲਾਜ ਕਰਨਾ ਲੋਕਾਂ ਦਾ ਇਲਾਜ You know when the doctor is about to give an injection the kid screams the kid jumps and the kid kicks ਲੱਤ ਵੀ ਮਾਰਦਾ ਬੱਚਾ ਅੱਗੇ ਗਾਲ ਵੀ ਕੱਢਦਾ ਪਰ ਡਾਕਟਰ ਨੇ ਆਪਣਾ ਟੀਕਾ ਲਾਉਣਾ ਪਤਾ ਆ ਅੱਜ ਤਾਂ ਲੱਤ ਖਾ ਲੂੰ ਪਰ ਪੁੱਤਰਾ ਤੇਰਾ ਇਲਾਜ ਹੋ ਜਾਏਗਾ ਐਂਡ ਸੱਚ ਬੋਲਣ ਵੇਲੇ ਭਵਾਂ ਕੋਈ ਅੱਗਿਓਂ ਗਾਲ ਵੀ ਕੱਢੇ ਭਵਾਂ ਕੋਈ ਮਾਰਨ ਦੀ ਵੀ ਕੋਸ਼ਿਸ਼ ਕਰੇ ਜਿਹੜਾ ਸਾਡੇ ਗੁਰੂ ਪਾਤਸ਼ਾਹ ਨੇ ਸੱਚ ਬੋਲਿਆ ਸ਼ਬਦ ਦੀ ਸਿੱਖਿਆ ਸਾਨੂੰ ਦਿੱਤੀ ਉਹਨਾਂ ਨੇ ਦਿੱਤੀ ਸਾਨੂੰ ਚੰਗੀ ਲੱਗੇ ਸਾਨੂੰ ਮਾੜੀ ਲੱਗੇ ਗੁਰੂ ਜੀ ਕਹਿ ਰਹੇ ਨੇ ਤੂੰ ਸਿੱਖ ਲੈ ਆਉਣ ਵਾਲੇ ਸਮੇਂ ਵਾਸਤੇ ਤੇਰਾ ਭਲਾ ਹੋਏਗਾ ਐਂਡ ਐਸ ਗੁਰੂ ਨਾਨਕ ਪਾਤਸ਼ਾਹ ਵਾਸ ਗੋਇੰਗ ਇੱਕ ਚੋਰ ਮਿਲਿਆ ਚੋਰ ਕੀ ਸੀ ਨਾ ਉਹਦਾ ਚੋਰ ਦਾ ਭੂਮੀਆਂ ਨਾ ਸੀ ਭੂਮੀਆਂ ਚਲੋ ਚੋਰ ਪੈ ਗਿਆ ਖਜ਼ੀਸ ਟੂ ਸਟੀਲਿੰਗ ਚੋਰ ਸੀ ਫਿਫ ਗੁਰੂ ਨਾਨਕ ਪਾਤਸ਼ਾਹ ਜਦੋਂ ਮਿਲੇ ਕਹਿਣ ਲੱਗੇ ਦੱਸ ਭਾਈ ਤੇਰਾ ਨਾਂ ਕੀ ਆ ਵਾਟਸ ਯੂਰ ਨੇਮ ਕਹਿਣ ਲੱਗਾ ਮੇਰਾ ਨਾਂ ਭੂਮੀਆ ਵਾਟ ਡੂ ਯੂ ਡੂ ਹਾਊ ਡੂ ਯੂ ਅਰਨ ਕਹਿਣ ਲੱਗਾ ਝੂਠ ਕਿਉਂ ਬੋਲਣਾ ਤੁਹਾਨੂੰ ਸੱਚ ਸੱਚ ਦੱਸ ਦਿੰਦਾ ਆ ਮੈਂ ਤਾਂ ਚੋਰ ਆ ਮੈਂ ਚੋਰੀ ਕਰਦਾ ਆਈ ਸਟੀਲ ਐਂਡ ਵਾਟਐਵਰ ਆਈ ਸਟੀਲ ਆਈ ਯੂਜ਼ ਦੈਟ ਮਨੀ ਟੂ ਬਾਈ ਫੂਡ ਫਾਰ ਮਾਈ ਫੈਮਿਲੀ ਉਹ ਪੈਸੇ ਦੇ ਨਾਲ ਮੈਂ ਜਿਹੜੀ ਚੋਰੀ ਕਰਦਾ ਪੈਸਾ ਮੈਂ ਜੋ ਖਰੀਦ ਚੋਰੀਆਂ ਕਰਦਾ ਚੀਜ਼ਾਂ ਸਮਾਨ ਲੈ ਕੇ ਆਉਂਦਾ ਉਹ ਵੇਚ ਕੇ ਮੈਂ ਪ੍ਰਸ਼ਾਦਾ ਪਾਣੀ ਇਕੱਠਾ ਕਰਦਾ ਬੱਚਿਆਂ ਨੂੰ ਛਕਾਉਣ ਵਾਸਤੇ ਐਂਡ ਉਸ ਵੇਲੇ ਮਹਾਰਾਜ ਕਹਿਣ ਲੱਗੇ ਭੂਮੀਆਂ ਅੱਛਾ ਚੱਲ ਫਿਰ ਤੂੰ ਸਿੱਖਿਆ ਲੈ ਠੀਕ ਟੀਚਿੰਗ ਆ ਵਾਟ ਵਾਸ ਦਾ ਟੀਚਿੰਗ ਪਹਿਲੇ ਬਚਨ ਮਹਾਰਾਜ ਨੇ ਕੀ ਕਿਹਾ ਦ ਫਸਟ ਥਿੰਗ ਗੁਰੂ ਨਾਨਕ ਪਾਤਸ਼ਾਹ ਸੈਡ ਵਾਟ ਵਾਸ ਇਟ ਝੂਠ ਨਹੀਂ ਸਾਰੀ ਸੰਗਤ ਨਾਲ ਬੋਲੋ ਝੂਠ ਨਹੀਂ ਬੋਲਣਾ ਸੋ ਦ ਫਸਟ ਬਚਨ ਵਾਸ ਝੂਠ ਨਹੀਂ ਬੋਲਣਾ ਦ ਸੈਕੰਡ ਬਚਨ ਵਾਸ ਲੂਣ ਖਾ ਕੇ ਹਰਾਮ ਨਹੀਂ ਕਰਨਾ ਆਪਾਂ ਸਮਝਦੇ ਹਾਂ ਨਾ ਜੀ ਇੰਗਲਿਸ਼ ਵਿੱਚ ਕਹਿਣ ਦੀ ਲੋੜ ਨਹੀਂ ਸਾਨੂੰ ਹਨਾ ਜੀ ਸਮਝਦੇ ਨਾ ਪੰਜਾਬੀ ਸਾਰੇ ਓਕੇ ਪਹਿਲਾ ਬਚਨ ਕੀ ਸੀ ਝੂਠ ਨਹੀਂ ਬੋਲਣਾ ਦੂਜਾ ਬਚਨ ਲੂਣ ਖਾ ਕੇ ਹਰਾਮ ਨਹੀਂ ਕਰਨਾ ਤੀਜਾ ਬਚਨ ਸੀ ਗਰੀਬ ਮਾਰ ਨਹੀਂ ਚੱਲਣਾ ਤਿੰਨ ਬਚਨ ਦੇ ਤੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਇਹ ਮਰਦਾਨੇ ਆ ਹੁਣ ਆਪਾਂ ਚੱਲਦੇ ਆ ਭੂਮੀਆ ਇਹ ਪੱਲੇ ਬੰਨ ਕੇ ਰੱਖੀ ਬਚਨ ਕਿਉਂਕਿ ਬਚਨ ਬੰਦੇ ਨੂੰ ਤਾਰਦੇ ਆ ਦਰਸ਼ਨ ਕਰ ਲੈਣੇ ਦਰਸ਼ਨਾਂ ਦੇ ਨਾਲ ਨਹੀਂ ਸਾਰਾ ਕੁਛ ਅਸਲ ਵਿੱਚ ਦਰਸ਼ਨ ਇਹ ਹੁੰਦੇ ਆ ਬਚਨ ਮੰਨਣੇ ਮਾਂ ਨੂੰ ਰੋਜ਼ ਵੇਖੀ ਚਾਲੀ ਵੈਕਪੈਂਸੀ ਯੂ ਮਮ ਐਵਰੀ ਡੇ ਪਰ ਜਿੰਨੇ ਚਿਰ ਤੱਕ ਮਾਂ ਦੀ ਗੱਲ ਨਹੀਂ ਮੰਨਦਾ ਮਾਂ ਨੇ ਵੀ ਕਹਿਣਾ ਪੁੱਤਰਾ ਕੀ ਦਰਸ਼ਨ ਕਰਦਾ ਯੂ ਸੀ ਮੀ ਐਵਰੀ ਡੇ ਬਟ ਯੂ ਡੋਨਟ ਲਿਸਨ ਟੂ ਵਾਟ ਆਈ ਸੇ ਮੇਰੀ ਗੱਲ ਤਾਂ ਮੰਨਦਾ ਨਹੀਂ ਹੈਗਾ ਮਾਂ ਮਾਂ ਕਰਦਾ ਆ ਪਰ ਮੇਰੀ ਗੱਲ ਨਹੀਂ ਮੰਨਦਾ ਗੁਰੂ ਦੇ ਬਚਨ ਮੰਨਣੇ ਗੁਰੂ ਦੇ ਦਰਸ਼ਨ ਕਰਨੇ ਹੁੰਦੇ ਨੇ ਗੁਰੂ ਨਾਨਕ ਪਾਤਸ਼ਾਹ ਵੋਕਸ ਅਪ ਯੂ ਨੋ ਵਾ ਭੂਮੀਆ ਥਿੰਕ ਭੂਮੀਆ ਕਹਿਣ ਲੱਗਾ ਕੀ ਬਾਤ ਆ ਮੈਨੂੰ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਨਹੀਂ ਚੋਰੀ ਨਹੀਂ ਕਰਨੀ
तीन बचन कहे ने झूठ नहीं बोलना लून खाके हराम नहीं करना ता गरीब मारनी झलनी चोरी ता क्या नहीं So he thinks to himself, अगे ता गरीबा कोलों चोरी जी करते सके छोटिया छोटिया मकाना च जाके अज ता राजे कोल जांदे आ क्योंकि वेखो ब्लैसिंग टूडे आन जांदे आ वड्डे राजे दे दरबार च भूमिया गया राजे दे दरबार वल तुरिया as he walks to the court जदो पहुंचिया गेटा दे कोल खड़ा पहरेदार खलोते ने पुछिया भूमिए नू तू कौन आ हू आई ਭੂਮੀਏ ਨੂੰ ਪਹਿਲਾਂ ਬਚਨ ਕੀ ਸੀ ਗੁਰੂ ਨਾਨਕ ਮਹਾਰਾਜ ਦਾ ਝੂਠ ਨਹੀਂ ਭੂਮੀਆ ਕਹਿਣ ਲੱਗਾ ਯਾਰ ਮੈਂ ਚੋਰ ਹਾਂ ਝੂਠ ਨਹੀਂ ਬੋਲਿਆ ਕਹਿਣ ਲੱਗਾ ਮਹਾਰਾਜ ਦਾ ਬਚਨ ਸੀ ਝੂਠ ਨਹੀਂ ਬੋਲਣਾ ਸਟੈਂਡਿੰਗ ਇਨ ਫਰੰਟ ਆਫ ਦ ਗਾਰਡਸ ਪਹਿਰੇਦਾਰਾਂ ਦੇ ਅੱਗੇ ਖਲੋਤਾ ਹੋਇਆ ਕਹਿਣ ਲੱਗਾ ਮੈਂ ਚੋਰ ਹਾਂ ਪਹਿਰੇਦਾਰ ਹੱਸ ਕੇ ਕਹਿਣ ਲੱਗੇ ਚੋਰ ਨਹੀਂ ਇਹ ਹੋਣਾ ਇਹ ਤਾਂ ਕੋਈ ਰਾਜੇ ਦਾ ਖਾਸ ਮਿੱਤਰ ਹੋਣਾ ਕਦੇ ਚੋਰ ਨੇ ਵੀ ਕਿਹਾ ਮੈਂ ਚੋਰ ਹਾਂ ਕਦੇ ਚੋਰ ਵੀ ਕਦੇ ਕਹਿੰਦਾ ਮੈਂ ਚੋਰ ਹਾਂ ਕਹਿੰਦੇ ਖਾਸ ਮਹਿਮਾਨ ਹੋਣਾ ਇਹਨੂੰ ਅੰਦਰ ਲੰਘਾ ਦੋ ਹੋਰੀ ਨਾ ਸਾਡੇ ਛਿੱਤਰ ਪਾ ਦੇਗਾ ਰਾਜੇ ਤੋਂ We'll get told off by the king. Andar jadon lagaya, Bhumiya sochda, pehla bachan manneya, na mainu kandh tappani payi, na kapde libde, sidhe hi dil lagata, ikko hi bachan manneya, guru da jhooth nahi boliya. Andar jadon gaya, starts grabbing things, kade kitiyon chandi, kadeyon sona, kadeyon koi gehne, kadeyon koi maya, kadeyon koi sone diyan mohra, kathiyan kitiyan pand ch bandiyan. ਇਕੱਠੀਆਂ ਕਰਕੇ ਪੰਡ ਵਿੱਚ ਬੰਨੀਆਂ ਜਦੋਂ ਜਾਣ ਲੱਗਾ ਮੇਜ਼ ਤੇ ਪਿਆ ਸੀ ਕੋਈ ਭੋਜਨ ਖਾਣ ਵਾਸਤੇ ਚੁੱਕ ਕੇ ਮੂੰਹ ਚ ਪਾ ਲਿਆ ਸਟਾਰਟਸ ਈਟਿੰਗ ਇਟ ਖਾ ਕੇ ਜਦੋਂ ਤੁਰ ਲੱਗਾ ਪੰਡ ਚੁੱਕ ਕੇ ਦੂਜਾ ਬਚਨ ਕੀ ਸੀ ਲੂਣ ਖਾ ਕੇ ਆਰਾਮ ਨਹੀਂ ਕਰਨਾ ਹੂਐਵਰਸ ਹੈਂਡਸ ਹੀ ਈਟ ਫਰਮ ਡਾਊਨ ਐਵਰੀ ਬੈਡ ਅਪਨ ਦਾ ਪਰਸਨ ਐਂਡ ਜਦੋਂ ਇਹ ਗੱਲ ਮਨ ਚ ਆਈ ਕਹਿੰਦਾ ਪਹਿਲਾ ਬਚਨ ਮੰਨਿਆ ਸੀਗਾ ਮੈਨੂੰ ਤਾਂ ਅੰਦਰ ਲੰਘਾ ਤਾ ਦੂਜਾ ਬਚਨ ਵੀ ਮੰਨ ਲਾ ਗੁਰੂ ਦਾ ਵਾਟ ਹੀ ਡਸ ਹੀ ਲੀਵਸ ਦ ਬੈਗ ਦੇਅਰ ਐਂਡ ਗੋਜ਼ ਹੋਮ ਘਰ ਜਦੋਂ ਗਿਆ ਸਵੇਰ ਚੜੀ ਹਲਾ ਹਲਾ ਮੱਚ ਗਈ ਰਾਜੇ ਦੇ ਦਰਬਾਰ ਚ ਚੋਰੀ ਹੋ ਗਈ ਚੋਰੀ ਹੋ ਗਈ ਚੋਰੀ ਹੋ ਗਈ ਐਂਡ ਵਾਟ ਹੈਪਨਡ ਆਲ ਦ ਚੋਰਸ ਦੈਟ ਵਰ ਕੈਪਚਰਡ ਇਨ ਦ ਪਾਸਟ ਜਿਹੜਾ ਚੋਰ ਫੜਿਆ ਗਿਆ ਸੀ ਪਿੱਛੇ ਕਿਸੇ ਦੀ ਹਿਸਟਰੀ ਸੀਗੀ ਚੋਰੀ ਕੀਤੀ ਦੀ ਫੜਿਆ ਗਿਆ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਸਾਰਿਆਂ ਨੂੰ ਅਰੈਸਟ ਕਰ ਲਿਆ ਤਾਂ ਕੁੱਟਦੇ ਨੇ ਮਾਰਦੇ ਨੇ ਪੁੱਛਦੇ ਆ ਐਂਡ ਐਸ ਕਿ ਤੂੰ ਚੋਰੀ ਕੀਤੀ ਤੂੰ ਚੋਰੀ ਕੀਤੀ ਅੱਗਿਓਂ ਕਹੀ ਜਾਂਦੇ ਨੇ ਆਪਾਂ ਤਾਂ ਕੀਤੀ ਨਹੀਂ ਘਰ ਬੈਠਾ ਭੂਮੀਏ ਨੂੰ ਸਮਝ ਆਈ ਤੀਜਾ ਬਚਨ ਕੀ ਸੀ ਗੁਰੂ ਦਾ ਗਰੀਬ ਮਾਰ ਨਹੀਂ ਝਲਣੀ ਡੋਂਟ ਲੈਟ ਇਨਸੈਂਟ ਪੀਪਲ ਬੀ ਬੀਟਨ ਬਿਕਾਜ਼ ਆਫ ਯੂ ਭੂਮੀਆ ਕੀ ਕਰਦਾ ਗਿਆ ਰਾਜੇ ਦੇ ਦਰਬਾਰ ਚ ਕਹਿਣ ਲੱਗਾ ਰਾਜਨ ਚੋਰ ਲੱਭ ਰਿਹਾ ਮੈਂ ਚੋਰ ਹਾਂ ਤੇਰੇ ਸਾਹਮਣੇ ਖੜਾ ਮੈਨੂੰ ਤੂੰ ਗ੍ਰਿਫਤਾਰ ਕਰ ਅਰੈਸਟ ਹੁਣ ਜਿਹੜਾ ਰਾਜਾ ਸੀ ਕਹਿਣ ਲੱਗਾ ਤੂੰ ਚੋਰ ਤੈਨੂੰ ਪਤਾ ਇੱਥੇ ਆਪਾਂ ਜਾਨੋਂ ਮਾਰ ਦਾਂਗੇ ਫਾਂਸੀ ਤੇ ਚਾੜ ਦਾਂਗੇ ਵਿਲ ਕਿਲ ਯੂ ਵਿਲ ਹੈਂਗ ਯੂ ਡੂ ਯੂ ਨੋ ਵਾਟ ਯੂ ਆਰ ਡੂਇੰਗ ਕਹਿਣ ਲੱਗਾ ਮੈਂ ਝੂਠ ਨਹੀਂ ਬੋਲਿਆ ਸੀ ਪਹਿਰੇਦਾਰਾਂ ਨੂੰ ਬੁਲਾ ਕੇ ਪੁੱਛ ਲਓ ਆਈ ਈਵਨ ਸੈਡ ਟੂ ਦੈਮ ਦਾ ਆਮ ਅ ਚੋਰ ਮੈਂ ਦੱਸਿਆ ਵੀ ਸੀ ਮੈਂ ਚੋਰ ਹਾਂ ਉਹਨਾਂ ਨੇ ਅੰਦਰ ਲੰਘਾਤਾ ਦੂਜਾ ਬਚਨ ਸੀ ਕਿ ਲੂਣ ਖਾ ਕੇ ਹਰਾਮ ਨਹੀਂ ਕਰਨਾ ਆਈ ਲੈਫਟ ਦ ਪੰਡ ਦੈ ਮੈਂ ਤੇਰੀ ਮੇਜ਼ ਤੇ ਕੁਛ ਪਿਆ ਸੀ ਖਾਣ ਵਾਸਤੇ ਵਸਤੂ ਮੈਂ ਖਾ ਵੀ ਲਈ ਐਂਡ ਆਈ ਲੈਫਟ ਦ ਸਟਫ ਦੈ ਐਂਡ ਅੱਜ ਮੈਂ ਤਾਂ ਆਇਆ ਕਿਉਂਕਿ ਮੇਰੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਗਰੀਬ ਮਾਰ ਨਹੀਂ ਝਲਣੀ ਜਿਹੜਾ ਰਾਜਾ ਸੀ ਹੀ ਗੋਟ ਆਫ ਹਿਸ ਥਰੋਨ ਆਪਣੇ ਤਖਤ ਤੋਂ ਉੱਠਿਆ ਅੱਗੇ ਤੁਰਿਆ ਹੁਣ ਭੂਮੀਏ ਨੂੰ ਤਾਂ ਇਹ ਆ ਕਿ ਹੁਣ ਨਹੀਂ ਮੈਂ ਬਚਦਾ ਹੁਣ ਤਾਂ ਮਾਰੂਗੇ ਮੈਨੂੰ ਹੀ ਕਹਿੰਦਾ ਕਿਉਂ ਮੀ ਨਾਓ ਰਾਜੇ ਨੇ ਬਾਹ ਫੜੀ ਆਪਣੇ ਕੋਲ ਜੱਫਾ ਪਾਇਆ ਕੋਲ ਬਿਠਾ ਲਿਆ ਵਜ਼ੀਰ ਜੀ ਦੀ ਥਾਂ ਤੇ ਮੇਡ ਹਿਮ ਦ ਵਜ਼ੀਰ ਦ ਅਸਿਸਟੈਂਟ ਦ ਪੀਆਈ ਕਹਿਣ ਲੱਗਾ ਇੰਨੀ ਵਫਾਦਾਰੀ ਜਿਹੜਾ ਗੁਰੂ ਦਾ ਬਚਨ ਇੰਨਾ ਮੰਨ ਸਕਦਾ ਮੇਰੀ ਕਾਇਨਾਤ ਦਾ ਮਾਈ ਕਿੰਗਡਮ ਹੀ ਵਿਲ ਬੀ ਸੋ ਬੈਨੀਫੀਸ਼ੀਅਲ ਫॉर ਮੀ ਮੇਰਾ ਭਲਾ ਹੋਏਗਾ ਮੇਰੇ ਵਫਾਦਾਰੀ ਇੱਕ ਬੰਦਾ ਹੋਏਗਾ ਸੋਮਨ ਦਾ ਸੋ ਲੋਇਲ ਟੂ ਮੀ ਕਹਿਣ ਲੱਗਾ ਮੇਰੇ ਇੱਥੇ ਨਾਲ ਮੇਰੀ ਜਗ੍ਹਾ ਮੇਰੇ ਕੋਲ ਬੈਠ ਐਂਡ ਭੂਮੀਆ ਵੀ ਸੋਚਦਾ ਹੋਏਗਾ ਤਿੰਨ ਬਚਨ ਸੀ ਗੁਰੂ ਦੇ ਬਚਨ ਮੰਨੇ ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ ਮੇਰੀ ਤਾਂ ਜ਼ਿੰਦਗੀ ਬਣਾਤੀ ਅੱਗੇ ਮੈਂ ਚੋਰੀਆਂ ਕਰਦਾ ਸੀ ਹੁਣ ਮੈਨੂੰ ਵਜ਼ੀਰ ਬਣਾਤਾ ਅਸਲ ਵਿੱਚ ਪਿਆਰਿਓ ਜ਼ਿੰਦਗੀ ਬਦਲਦੀ ਆ ਦ ਡੇ ਵੀ ਇੰਪਲੀਮੈਂਟ ਵਾ ਗੁਰੂ ਜੀ ਇਸ ਸੇਇੰਗ ਭਮਾ ਘਰ ਛੋਟਾ ਹੋਵੇ ਭਮਾ ਵੱਡਾ ਹੋਵੇ ਉਹ ਗੱਲ ਵੱਖ ਆ ਅੰਦਰੋਂ ਗੁਰੂ ਸਾਨੂੰ ਬਦਲ ਦੇਗਾ ਛੋਟੇ ਘਰ ਵਿੱਚ ਵੀ ਬੰਦਾ ਰਹਿੰਦਾ ਹੋਇਆ ਖੁਸ਼ ਆ ਗੱਜ ਕੇ ਬੋਲਿਓ ਦੇ ਸ਼ਬਦ ਘਰ ਸੁਖ ਵਸਿਆ ਬਾਹਰ ਸੁਖ ਪਾਇਆ ਨਾਲ ਹੀ ਸਮਾਪਤੀ ਕਰ ਦੇਣੀ ਆ ਨੌ ਵੱਜਣ ਵਾਲੇ ਨੇ ਨੌ ਤੋਂ ਪਹਿਲਾਂ ਹੀ ਸਮਾਪਤੀ ਹੋ ਜਾਣੀ ਆ ਗੱਜ ਕੇ ਬੋਲਿਓ ਘਰ ਸੁਖ ਵਸਿਆ
बार सुख पाया घर सुख वसया बार सुख घर सुख बसया बार सुख पाया कहो नानक गोर बंतर दृढ़ाया घर सुख बसया बार सुख पाया सुख बसया सोए अचिंता जागे अचिंता घर सुख बसया बाहर सुख पाया सुख बसया रखा एक हमारा स्वामी जपो घर सुख बसया बाहर सुख पाया सुख बसया बाहर सुख पाया कहो नानक गुर मंत्र दृढ़ाया मंत्र दृढ़ाया घर सुख बसया बाहर सुख पाया सुख बसया सुख पाया जपो घर बसया सुख पाया घर सुख बसया बाहर सुख पाया जदों घर विच अंदर सुख आ जाएगा बाहर भी सुख आएगा ये खाम भाई हैप्पीनेस प्यारे हो पैसे दे नाल खुशी नहीं मिल सकती सुख नहीं मिलता पैसे दे नाल सुख अंदरों आ घर वड्डा होवे जरूरी नहीं घर वड्डे दे नाल सुख आ जाएगा घर करके नहीं जे अंदरों सुखी हाँ महाराज अज हुक्मनामा जदों महाराज विराजमान हो लगे सी तख्त ते उत्त्यों जदों महाराज आए ता हुक्मनामा की सी जो नर दुख मैं दुख नहीं मानना सुख सने और भै नहीं जाके कंचन माटी मानना जिहड़ा दुख विच दुख नहीं मानदा सुख नू सुख भी नहीं समझदा वेख लो प्यारे किदां दी विरती होएगी आनंद विच ही होएगा बंदा दुख विच ज्यादा दुखी नहीं हुंदा सुख विच सुख की सुख सने और भै नहीं जाके कंचन माटी मानना कहिंदे कंचन विच ता मिट्टी विच भी कोई फर्क नहीं हुंदा
And in the end of the Shabad, Mara says, Kotan main nanako narayan je jeet. Kande ke kora vichon koi hoega jehda iddan di soch hoegi. So pyareyo, man banao, make this your understanding every day. ਕੋਸ਼ਿਸ਼ ਤਾਂ ਕਰਿਆ ਕਰੋ ਆਪਾਂ ਸਹਿਜ ਪਾਠ ਕਰੀਏ ਟ੍ਰਾਈ ਲਿਸਨ ਟੂ ਵਨ ਸ਼ਬਦ ਅ ਡੇ ਇੱਕ ਸ਼ਬਦ ਤੋਂ ਸ਼ੁਰੂ ਕਰੋ ਜਪਜੀ ਸਾਹਿਬ ਦਾ ਪਾਠ ਪਹਿਲਾਂ ਫਿਰ ਹੌਲੀ ਹੌਲੀ ਹੈ ਨਾ ਰੋਜ਼ ਵਨ ਸ਼ਬਦ ਨਹੀਂ ਤਾਂ ਹਫ਼ਤੇ ਵਿੱਚ ਇੱਕ ਸ਼ਬਦ ਸਾਰੀ ਜ਼ਿੰਦਗੀ ਭਵਾਂ ਲੱਗ ਜੇ ਪਰ ਪੂਰਾ ਦਰਸ਼ਨ ਕਰੋ ਗੁਰੂ ਕੀ ਕਹਿ ਰਿਹਾ ਆ ਤੋਂ ਲੈ ਕੇ ਅੰਤ ਤੱਕ ਗੁਰੂ ਦੇ ਦਰਸ਼ਨ ਕਰਨੇ ਹੁੰਦੇ ਨੇ ਬਾਣੀ ਪੜ੍ਹਨ ਗੁਰੂ ਦੇ ਦਰਸ਼ਨ ਕਰਨੇ ਹੁੰਦੇ ਆ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤ ਮੇਰੀ ਜਲਨ ਬੁਝੀ ਸੀਤਲ ਹੋਏ ਮਨੁਆ ਸਤਿਗੁਰ ਕਾ ਦਰਸ਼ਨ ਪਾਏ ਜੀ ਉਹ ਜੇ ਸ਼ਰਾਬਾਂ ਪੀਂਦੇ ਆ ਸ਼ਰਾਬ ਛੱਡੋ ਜੇ ਇਦਾਂ ਦੇ ਕੰਮ ਕਰਦੇ ਆ ਜਿਹੜੇ ਸਾਨੂੰ ਪਤਾ ਆ ਗਲਤ ਆ ਹਟੋ ਬਿਕਾਜ਼ ਵੀ ਨੋ ਵਾਟਸ ਰਾਈਟ ਐਂਡ ਰੋਂਗ ਲੈਟ ਮੀ ਆਸਕ ਐਵਰੀਬਾਡੀ ਅਕੋਰਡਿੰਗ ਟੂ ਗੁਰਬਾਣੀ ਸ਼ਰਾਬ ਪੀਣੀ ਚੰਗੀ ਕਿ ਮਾੜੀ ਬੋਲੋ ਸਾਰੇ ਬੋਲੋ ਥੋੜਾ ਗੱਜ ਕੇ ਬੋਲੋ ਮਾੜੀ ਝੂਠ ਬੋਲਣਾ ਚੰਗਾ ਕਿ ਮਾੜਾ ਅੱਛਾ ਡਰੱਗਸ ਕਰਨੇ ਚੰਗੇ ਕਿ ਮਾੜੇ ਹੇਰਾ ਫੇਰੀ ਕਰਨੀ ਚੰਗੀ ਕਿ ਮਾੜੀ ਫਿਰ ਆਪਾਂ ਕਰਦੇ ਕਿਉਂ ਆ ਬਾਣੀ ਪੜ੍ਹਨੀ ਚੰਗੀ ਕਿ ਮਾੜੀ ਚੰਗੀ ਚੰਗਾ ਕਿਸੇ ਦਾ ਕਰਨਾ ਭੱਲਾ ਕਰਨਾ ਚੰਗਾ ਕਿ ਮਾੜਾ ਅੱਛਾ ਅੰਮ੍ਰਿਤ ਛਕਣਾ ਚੰਗਾ ਕਿ ਮਾੜਾ ਫਿਰ ਆਪਾਂ ਕਰਦੇ ਕਿਉਂ ਨੀ ਭਗਤ ਜੀ ਸਹਿਜ ਗੁਰਬਾਣੀ ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ ਕਹਿੰਦੇ ਜਾਣਦਾ ਸਭ ਕੁਛ ਆ ਪਰ ਜਾਣ ਜਾਣ ਕੇ ਪੁੱਠੇ ਕੰਮ ਕਰੀ ਜਾ ਰਹੇ ਆ ਲੈਸ ਛੇਂਜ ਆ ਸਾਊਸ ਗਾਈਜ਼ ਸੋ ਪਿਆਰਿਓ ਸਭ ਸੰਗਤਾਂ ਦਾ ਧੰਨਵਾਦ ਪਹਿਲੀ ਵਾਰ ਦਰਸ਼ਨ ਹੋਏ ਸੰਗਤ ਦੇ ਅਵਦੀਨ ਮਹਾਰਾਜ ਕਿਰਪਾ ਕਰੇ ਫਿਰ ਵੀ ਜਦੋਂ ਸਮਾਂ ਬਣੇ ਆਪਾਂ ਫਿਰ ਵੀ ਆ ਕੇ ਦਰਸ਼ਨ ਕਰਾਂਗੇ ਧੰਨਵਾਦ ਸਾਰੀ ਸੰਗਤ ਦਾ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਵੇਖੋ ਅਵਦੀਨ ਚ ਗੁਰਦੁਆਰਾ ਤਾਂ ਨਹੀਂ ਬਣਿਆ ਪਰ ਇਹ ਸੰਗਤ ਜਿੱਥੇ ਬਹਿ ਜੇ ਗੁਰਦੁਆਰਾ ਹੀ ਆ ਜਿੱਥੇ ਸੰਗਤ ਬਹਿ ਜੇ ਗੁਰਦੁਆਰਾ ਹੀ ਆ ਗੁਰੂ ਦਾ ਗੁਣ ਗਾਇਆ ਜਾ ਰਿਹਾ ਵਾ ਇਸ ਗੁਰੂ ਦਰਬਾਰਾ ਗੁਰੂ ਦਾ ਘਰ ਕੀ ਆ ਜਿੱਥੇ ਗੁਰੂ ਦਾ ਸ਼ਬਦ ਦਾ ਪ੍ਰਚਾਰ ਹੋਵੇ ਗੁਰੂਜ਼ ਹਾਊਸ ਇਸ ਗੁਰੂ ਦਰਬਾਰ ਗੁਰੂ ਡੋ ਐਂਡ ਮਹਾਰਾਜ ਇੱਥੇ ਅੱਜ ਬਿਰਾਜਮਾਨ ਨੇ ਇਹ ਘਰ ਘਰ ਥੋੜੋ ਇਹ ਤਾਂ ਗੁਰਦੁਆਰਾ ਹੀ ਬਣ ਗਿਆ ਐਂਡ ਪਿਆਰਿਓ ਅਸਲ ਵਿੱਚ ਬਾਹਰ ਵੀ ਗੁਰਦੁਆਰਾ ਹੋਵੇ ਤਾਂ ਸਾਡੇ ਅੰਦਰ ਵੀ ਗੁਰਦੁਆਰਾ ਹੋਵੇ What happens in a Gurdwara every day? Swear no Guru Karamich, ki hunda swear no, ki hunda Prakash, Prakash hunda na ji, the opening of Guru Granth Sahib ji, Prakash, main kehnda pyareya, teri jindagi vich Guru nu leya, tere roj Prakash ho. Bring Guru into your life, kede thade te bithalna Guru nu, kedi manji te bithalna, apne man di manji te shabd vasa. ਸਤਿ ਸ੍ਰੀ ਅਕਾਲ ਅੱਜ ਮੰਜੀ ਸਾਹਿਬ ਆ ਮੰਜੀ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਹੁੰਦੇ ਆ ਮਨ ਦੀ ਮੰਜੀ ਤੇ ਗੁਰਬਾਣੀ ਨੂੰ ਵਸਾ ਸੱਚੀ ਗੱਲ ਆ ਪਿਆਰਿਓ ਜਿਵੇਂ ਗੁਰੂ ਘਰਾਂ ਵਿੱਚ ਰੌਣਕਾਂ ਲੱਗਦੀਆਂ ਤੇਰੇ ਘਰ 'ਚ ਵੀ ਰੌਣਕਾਂ ਲੱਗ ਤੇਰੇ ਅੰਦਰ ਵੀ ਰੌਣਕਾਂ ਲੱਗੂਗੀਆਂ ਐਂਡ ਦ ਡੇ ਯੂ ਹੈਵ ਰੌਣਕ ਹੈਪੀਨੈਸ ਇਨਸਾਈਡ ਯੂ ਕੈਨ ਬੀ ਐਨੀਵੇਅਰ ਇਨ ਦ ਵਰਲਡ ਐਂਡ ਹੈਪੀਨੈਸ ਵਿਲ ਬੀ ਵਿਦ ਯੂ ਐਵਰੀਵੇਅਰ ਯੂ ਗੋ ਖੁਸ਼ੀ ਕਿਤੇ ਦੂਰ ਨਹੀਂ ਤੇਰੇ ਅੰਦਰ ਖੁਸ਼ੀ ਆ ਬਾਹਰ ਵੀ ਖੁਸ਼ੀ ਹੋਏਗੀ ਇਸ ਕਰਕੇ ਆਪਾਂ ਬੇਨਤੀ ਕਰਿਆ ਕਰਦੇ ਆ ਕਿ ਬਾਣੀ ਪੜੋ ਸਮਝੋ ਤੇ ਜ਼ਿੰਦਗੀ ਚ ਲਾਗੂ ਕਰੋ ਸੋ ਆਓ ਹੁਣ ਗੱਜ ਕੇ ਆਨੰਦ ਸਾਹਿਬ ਚ ਬੋਲੀਏ ਕਿਸੇ ਦੀ ਰਸਨਾ ਵਾਂਝੀ ਨਾ ਰਵੇ ਜਿਹੜਾ ਸ਼ਬਦ ਆਪਾਂ ਪਹਿਲਾਂ ਪੜਿਆ ਸੀਗਾ ਉਹ ਪੜ ਕੇ ਨਾਲ ਹੀ ਆਨੰਦ ਸਾਹਿਬ ਪੜ ਦੇਣਾ ਤਾਂ ਫਿਰ ਅਰਦਾਸ ਹੁਕਮਨਾਮੇ ਸਰਵਣ ਕਰਾਂਗੇ ਮਹਾਰਾਜ ਦਾ ਸੁਖਾਸਨ ਹੋਏਗਾ ਮਹਾਰਾਜ ਆਪਣੇ ਸੁਖਾਸਨਾਂ ਤੇ ਬਿਰਾਜਮਾਨ ਹੋ ਕੇ ਸੰਗਤਾਂ ਨੂੰ ਫਿਰ ਛੁੱਟੀਆਂ ਮਿਲੂਗੀਆਂ ਲੰਗਰ ਪਾਣੀ ਛੱਕ ਕੇ ਫਿਰ ਘਰੋਂ ਘਰ ਹੀ ਜਾਣਾ ਸਾਰਿਆਂ ਨੇ ਸਭ ਸੰਗਤ ਦਾ ਧੰਨਵਾਦ ਪ੍ਰਬੰਧਕ ਸੱਜਣਾ ਦਾ ਜਿਨ੍ਹਾਂ ਨੇ ਸਾਨੂੰ ਬੁਲਾਇਆ ਇੱਥੇ ਵੀਰਾਂ ਦਾ ਧੰਨਵਾਦ ਸੰਗਤ ਦੇ ਦਰਸ਼ਨ ਕਰਾਏ ਸਭ ਤੋਂ ਵੱਧ ਧੰਨਵਾਦ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਬੜੇ ਸਾਲ ਹੋ ਗਏ ਵੀਰਾਂ ਨੂੰ ਕਹਿੰਦੇ ਆ ਕਿ 3 ਸਾਲ ਤਾਂ ਹੋ ਗਏ ਹੁਣ ਇਹਨਾਂ ਨੂੰ ਕਹਿੰਦੇ ਆ ਕਿ ਆਇਓ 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 ਪਰ ਸਮਾਂ ਨਹੀਂ ਬਣਿਆ ਇੱਕ ਵਾਰੀ ਆ ਲੱਗੇ ਸੀਗੇ ਜਦੋਂ ਸਮਾਗਮ ਨਹੀਂ ਹੁੰਦਾ ਹਰੇਕ ਸਾਲ ਇੱਥੇ ਹੁੰਦਾ ਤੁਸੀਂ ਕਰਦੇ ਆ ਇਕੱਠੇ ਉਦੋਂ ਆਉਣਾ ਸੀਗਾ ਪਰ ਫਿਰ ਹੋਰ ਕਿਤੇ ਜਾਣਾ ਪੈ ਗਿਆ ਪਰ ਫਿਰ ਵੀ ਮਹਾਰਾਜ ਕਿਰਪਾ ਕਰਨ ਅਗਲੀ ਵਾਰ ਜਦੋਂ ਸਮਾਗਮ ਹੋਵੇ ਤਾਂ ਉਦੋਂ ਹਾਜ਼ਰੀ ਭਰਾਂਗੇ ਤਾਂ ਆਪਾਂ ਵਿਚਾਰ ਹੋਰ ਵੱਧ ਕਰ ਸਕੀਏ ਪਰ ਜਿਵੇਂ ਮਹਾਰਾਜ ਦੀ ਮੌਜ ਆ ਜੇ ਸਮਾਂ ਬਣੇ ਆ ਤਾਂ ਦਰਸ਼ਨ ਕਰਾਂਗੇ ਲੈਟਸ ਬੀ ਦ ਸ਼ਬਦ ਵੀ ਸਟਾਰਟਡ ਆਫ ਵਿਦ ਫਿਰ ਕਰੀਏ ਸਮਾਪਤੀ ਆਪਣੀ ਭਗਤੀ ਲਾਏ ਆਪਣੀ ਭਗਤੀ ਲਾਏ ਆਪਣੀ ਭਗਤੀ ਲਾਏ ਆਪਣੀ ਭਗਤੀ ਲਾਏ ਆਪਣੀ ਭਗਤੀ ਲਾਏ
कर कृपा कर कृपा कर कृपा कर कृपा कर कृपा कर कृपा अपनी भक्ति लाए जन नानक प्रभ सदा ते आए हाँ प्रभ सदा ते आए जन नानक प्रभ सदा ते आए कर कृपा कर कृपा कर कृपा कर कृपा कर कृपा अपनी भक्ति लाए अपनी भक्ति लाए बेनती करते हैं कल जो डंडी दवान आ जो समा बने उ दर्शन दे दौ इन्ना दूर नहीं है अबाउट 45 मिनट्स आवर घंटे की वाट आ उ भी दर्शन दे दौ 12 तो 2 बजे उत्थे भी आप चलो सिंह उत्थे दसन गए थे कि इदा समागम हो रहा अबडीन आयो उन्होंने कहा जे आ रहे हैं कि इतने भी एक समागम रख लियो चलो एतवार का उत्थे बन गया उ भी दर्शन दौ नाल एक होर बेनती आ प्यारे कि दस न्यूज़ लैटर जो जथे वालों हरेक महीने दिता जाता ईमेल राही पहली तरीक जो महीने की होंगी है न्यूज़ लैटर भेजा जाता घर घर ईमेल राही कोई खर्चा नहीं होता कोई कॉस्ट नहीं होता फ्री ऑफ चार्ज वो गुरबाणी की विचार इंग्लिश से पंजाबी आ बच्चों वास्ते कलरिंग कॉम्पीटिशन ने क्विजिज ने क्रॉसवर्ड्स आ बच्चे कट्ठे बैठ के परिवार सारे कर सकते हैं तो नाल नाल होर विचार And if you have any other questions, you can email on that email address. If you want to register, je tusi chahunde ha ki sanu harek mahine oh newsletter aave, singhan nu tusi baad vich milke apna naam ta email address likha dena ki harek mahine tuhanu email aa jaya karega. Ta apan ghar ghar vich baith ke gurbani da pravah te vichar kar sakiye. So aao gajj ke boliye Anand Sahib ji. Ram Kali Mahalla Teeja Anand Onkar सतगुर प्रसाद आनंद पया मेरी माए सतगुरु मैं पाया राग रतन परिवार भरिया शब्द गा बनिया कह नानक आनंद हुआ सतगुरु मैं पाया हर नाल रहो तू मन मेरे दुख सब सारना सपना गला सम्राट स्वामी सो क्या मनावे सारे साचे साहेबा क्या नहीं करते सदा सिफत सला तेरी नाम सवे नानक मन बसया कह नानक सच्चे साहिब क्या नहीं करते सचा नाम मेरा दारो सच नाम राज कर सा सुख मन बसया जिने इच्छा सब Bye.
तह सुख आदत कर अनाद बाजे फतेह फतेह बोले